ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵੈਮਾਨ ਸਿੰਘ ਪਖੋਕੇ। ਵੈਲਕਮ ਟੂ ਰੋਡ ਟੂ ਮੈਡੀਸਨ। ਕਈ ਵਾਰੀ ਕੀ ਹੁੰਦਾ ਕਿ ਆਪਾਂ ਬਾਹਰ ਬੈਠੇ ਅਮਰੀਕਾ ਜਾਣਾ, ਆਪਾਂ ਗਰਾਊਂਡ ਰਿਐਲਿਟੀ ਤੋਂ ਕਈ ਵਾਰੀ ਬਹੁਤ ਦੂਰ ਹੋ ਜਾਂਦੇ ਹਾਂ। ਸੋ ਮੇਰੇ ਅੱਜ ਦਾ ਸ਼ੋਅ ਦਾ ਸਟਾਰਟਿੰਗ ਮੈਂ ਇਹ ਹੀ ਰਿਐਲਿਟੀ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਜਦੋਂ ਆਪ ਅਮੈਰੀਕਾ 'ਚ ਵੀ ਸੀ, ਕੋਈ ਆਉਂਦਾ ਸੀ ਯਾਰ ਇੱਥੇ ਨਾ ਟੈਂਕ ਚੱਲੇ ਆਉਂਦੇ ਆ, ਇੱਥੇ ਜਿਹੜੀ ਸਰਕਾਰ ਆ ਬਹੁਤ ਜ਼ਿਆਦਾ ਅਤਿਆਚਾਰ ਕਰ ਰਹੀ ਆ, ਇੱਥੇ ਜੀ ਖਾਲਿਸਤਾਨ ਦੇ ਨਾਅਰੇ ਲੱਗ ਰਹੇ ਆ, ਇਹੋ ਜਿਹੇ ਊਠ ਪਟਾਂਗ ਗੱਲਾਂ, ਜਾਂ ਭਾਵੇਂ ਕਿ ਜੀ ਅਸੀਂ ਆ ਚੱਕ ਦੇਣੇ ਫੱਟੇ ਅਤੇ ਅਸੀਂ ਚਾੜ ਦੇਣਾ ਅਤੇ ਕਿਸਾਨ ਜਿਹੜੇ ਆ ਜੀ ਚਲੋ ਜਾਂ ਇੱਥੇ ਜੀ ਮੇਲੇ ਚੱਲਣ ਦੇ ਜਲੇਬੀਆਂ ਯੇ ਵੋ, ਉਹ ਰਿਐਲਿਟੀ ਤੋਂ ਤੁਹਾਨੂੰ ਮੈਂ ਕੱਢ ਕੇ ਐਕਚੁਅਲ ਜਿਹੜੀ ਰਿਐਲਿਟੀ ਆ, ਗਰਾਊਂਡ ਰਿਐਲਿਟੀ ਆ, ਉਹ ਕੀ ਆ ਉਹ ਦੱਸਣ ਦੀ ਕੋਸ਼ਿਸ਼ ਕਰਨੀ ਆ। ਨਾਲੇ ਬਾਕੀ ਗੱਲਬਾਤ ਕਰਾਂਗੇ ਕਿ NRI ਕਿੱਦਾਂ ਇਨਵੋਲਵ ਹੋ ਸਕਦੇ ਆ, ਕਿਉਂਕਿ NRI ਬਹੁਤ ਵਾਰੀ ਯੂਜ਼ ਹੋ ਜਾਂਦੇ ਆ। ਕਈ ਵਾਰੀ ਔਰਗਨਾਈਜੇਸ਼ਨ ਆ ਭਾਵੇਂ ਉਹ ਚਾਰ ਕੁ ਟੈਂਟ ਲਾ ਕੇ, ਦੋ ਫੋਟੋਆਂ ਉੱਧਰ ਦੋ ਫੋਟੋਆਂ ਉੱਧਰ ਲਾ ਕੇ ਆਪਾਂ ਨੂੰ ਪਾਗਲ ਬਣਾ ਜਾਂਦੀਆਂ। ਸੋ ਇੱਥੇ ਆਉਣ ਦਾ ਇੱਕ ਮਕਸਦ ਸੀ ਕਿ ਯਾਰ ਉਹ ਰਿਐਲਿਟੀ ਵੇਖੀਏ ਅੱਖਾਂ ਨਾਲ ਹੀ, ਅਤੇ ਇੱਕ ਸਾਰੀਆਂ ਜਿੰਨੀਆਂ ਵੀ ਇੱਥੇ ਔਰਗਨਾਈਜੇਸ਼ਨਸ ਆ ਉਹ ਕੌਣ ਉਹਨਾਂ 'ਚ ਚੰਗਾ ਕੰਮ ਕਰ ਰਿਹਾ। ਮੈਂ ਉਹਨਾਂ ਦੇ ਨਾਮ ਨਹੀਂ ਖੋਲ੍ਹਣੇ, ਪਰ ਆਉਣ ਵਾਲੇ ਟਾਈਮ 'ਚ ਇਹ ਵੀ ਨਾਮ ਖੋਲ੍ਹਾਂਗੇ ਕਿਹੜੀ ਔਰਗਨਾਈਜੇਸ਼ਨ ਚੰਗਾ ਕੰਮ ਕਰ ਰਹੀਆਂ ਜਾਂ ਕਿੱਦਾਂ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ, ਬਿਕੋਜ਼ ਆਈ ਐਮ ਸ਼ੋਰ ਉਹ ਵੀ ਸਾਡੀ ਫੀਡਬੈਕ ਚਾਹੁੰਗੇ। ਸੋ ਪਹਿਲੀ ਗੱਲ ਗਰਾਊਂਡ ਰਿਐਲਿਟੀਜ਼ ਦੀ ਜੇ ਗੱਲ ਕਰੀਏ, ਜੇ ਆਪਾਂ ਆਪਣੀ ਸਰਕਾਰ ਦੀ ਤੋਂ ਹਿੰਦੁਸਤਾਨ ਦੀ ਸਰਕਾਰ ਦੀ ਗੱਲ ਕਰੀਏ, ਜੇ ਇੱਥੇ ਬੜਾ ਅਤਿਆਚਾਰ ਚੱਲ ਰਿਹਾ ਜਾਂ ਕੋਈ ਲੋਕ ਇੱਥੇ ਬਹੁਤ ਜ਼ਿਆਦਾ ਸਫ਼ਰ ਕਰ ਰਿਹਾ, ਮੈਂ ਕਹਿੰਦਾ ਚੜ੍ਹਦੀ ਕਲਾ ਵਾਲਾ ਮਾਹੌਲ ਆ, ਸਾਰੇ ਜਣੇ ਸੰਤੁਸ਼ਟ ਆ, ਪੁਲਿਸ ਵਾਲੇ ਆਪਣੀ ਥਾਂ 'ਤੇ ਬੈਰੀਕੇਡ 'ਤੇ ਖਲੋਤੇ ਆ, ਅਸੀਂ ਆਪਣੀ ਥਾਂ 'ਤੇ ਆਪਣਾ ਕੰਮ ਕਰੀ ਜਾਂਦੇ ਹਾਂ, ਕੋਈ ਵੀ ਐਸਾ ਮਹਿਸੂਸ ਨਹੀਂ ਮਾਹੌਲ, ਮਾੜਾ ਮਾਹੌਲ ਮਹਿਸੂਸ ਨਹੀਂ ਹੋ ਰਿਹਾ। ਪਹਿਲੇ ਦਿਨਾਂ 'ਚ ਜ਼ਰੂਰ ਹਰਿਆਣਾ ਸਰਕਾਰ ਵੱਲੋਂ ਕੁਛ ਅਤਿਆਚਾਰ ਕੀਤਾ ਗਿਆ ਸੀ, ਅਨਵਾਂਟਿਡ, ਮਤਲਬ ਕਿ ਉਹ ਚੀਜ਼ਾਂ ਦੀ ਲੋੜ ਕੋਈ ਨਹੀਂ ਸੀ, ਪਰ ਚਲੋ ਜੋ ਹੋ ਗਿਆ ਹੋ ਗਿਆ, ਉਹ ਬਾਅਦ 'ਚੋਂ ਫਿਰ ਬਾਕੀ ਸਰਕਾਰਾਂ ਵੇਖਣਗੀਆਂ। ਪਰ ਇਸ ਵੇਲੇ ਬਹੁਤ ਸ਼ਾਂਤੀ ਦਾ ਮਾਹੌਲ ਆ, ਬਹੁਤ ਸੋਹਣਾ ਮਾਹੌਲ ਆ, ਕੋਈ ਵੀ ਐਸੀ ਪ੍ਰੋਬਲਮ ਨਹੀਂ ਆ ਕਿ ਜਿਹੜੇ ਮੈਂ ਬਾਹਰ ਬੈਠੇ ਵੀਰਾਂ ਨੂੰ ਇਹੋ ਦੱਸਾਂ ਕਿ ਯਾਰ ਹਾਂ ਇਸ ਵੇਲੇ ਸਾਨੂੰ ਠੰਡ ਤੰਗ ਕਰਨ ਦੀ ਆ, ਸਾਨੂੰ ਇਸ ਵੇਲੇ ਪਾਣੀ ਚੰਗਾ ਚਾਹੀਦਾ, ਦੁੱਧ ਚੰਗਾ ਚਾਹੀਦਾ, ਪਰ ਜਿਹੜਾ ਇੱਥੇ ਦਾ ਪ੍ਰਸ਼ਾਸਨ ਵੀ ਆ ਨਾ, ਉਹ ਆਪਣੇ ਵੱਲੋਂ ਹੈਲਪ ਕਰ ਰਿਹਾ, ਭਾਵੇਂ ਲੋਕਲ ਹੋਸਪਿਟਲਸ ਹੋਣ ਸਾਡੀ ਹੈਲਪ ਕਰ ਰਹੇ ਆ, ਭਾਵੇਂ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਜਿਹੜਾ ਸਾਫ਼ ਸਫਾਈ ਵੱਲ ਥੋੜ੍ਹਾ ਬਹੁਤ ਆਪਣਾ ਜ਼ਰੂਰ ਉਹ ਯੋਗਦਾਨ ਪਾਉਂਦੇ ਆ। ਬਾਕੀ ਮੈਨੂੰ ਇਸ ਲਈ ਲੋਕ ਕਈ ਵਾਰੀ ਯਾਰ ਕਹਿੰਦੇ ਆ ਜਾਂ ਇੱਕ ਰਿਐਲਿਟੀ ਆ, ਕਿਉਂਕਿ ਬਾਹਰ ਬੈਠੇ ਹਾਂ ਕਈ ਲੋਕ ਨਾ ਇੰਡੀਆ ਦਾ ਨਾਮ ਕਿ ਜੇ ਮੈਂ ਇੰਡੀਅਨ ਨਹੀਂ ਹਾਂ, ਕਿ ਕੋਈ ਵੀ ਛੋਟੀ ਮੋਟੀ ਗੱਲ ਹੋ ਜਾਂਦੀ ਹੈ ਮੈਂ ਇੰਡੀਅਨ ਨਹੀਂ, ਇੰਡੀਆ ਦਾ ਫਲੈਗ ਕਿਉਂ ਤੁਸੀਂ ਲਾਉਂਦੇ ਹੋ, ਅਤੇ ਮੈਂ ਉਹ ਹੀ ਤੁਹਾਨੂੰ ਫਿਰ ਇੱਕ ਰਿਐਲਿਟੀ ਦੱਸਦਾ ਆਪਣੀ ਪੰਜਾਬੀਆਂ ਦੀ ਰਿਐਲਿਟੀ ਕੀ ਆ। ਜੇ ਆਪਾਂ ਪਹਿਲੀਆਂ ਚੱਲ ਜਾਈਏ, ਭਾਵੇਂ ਉਹ 1857 ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਜਾਂ ਬਾਅਦ ਵਿੱਚ ਗਦਰ ਪਾਰਟੀ ਆ, ਭਗਤ ਸਿੰਘ ਹੋਣੀ, ਊਧਮ ਸਿੰਘ ਹੋਣੀ, ਜਿਹੜਾ ਵੀ ਉੱਥੋਂ ਦਾ ਇਤਿਹਾਸ, ਜੇ ਇਹ ਦੇਸ਼ ਨੂੰ ਆਜ਼ਾਦੀ ਦਿਵਾਈ ਆ, ਹੈ ਨਾ, ਕਿਸਾਨਾਂ ਦੇ ਪੁੱਤਾਂ ਨੇ, ਪੰਜਾਬ ਦਾ ਬਹੁਤ ਜ਼ਿਆਦਾ ਹੱਥ ਰਿਹਾ, ਅਤੇ ਬਾਅਦ ਵਿੱਚ ਜ਼ਰੂਰ ਆਜ਼ਾਦੀ ਤੋਂ ਬਾਅਦ ਕੁਛ ਐਸੀਆਂ ਘਟਨਾ ਹੋਈਆਂ ਜਿਹੜੀਆਂ ਆਪਣਾ ਵਿਸ਼ਵਾਸ ਉਠਾ ਦਿੰਦੀਆਂ ਵਾ ਸਰਕਾਰ ਤੋਂ, ਪਰ ਯਾਰ ਇੱਕ ਦੋ ਬੰਦਿਆਂ ਕਰਕੇ ਆਪਾਂ ਆਪਣਾ ਦੇਸ਼ ਥੋੜ੍ਹਾ ਛੱਡ ਦੇਣਾ, ਇਹ ਥੋੜ੍ਹਾ ਕਹਿਣਾ ਕਿ ਸਾਨੂੰ ਅਲੱਗ ਦੇਸ਼ ਦਾ, ਜਿਹੜੇ ਦੇਸ਼ ਲਈ ਤੁਸੀਂ ਆਪਣੀਆਂ ਜਾਨਾਂ ਦਿੱਤੀਆਂ ਹੋਣ, ਜਿਹੜੇ ਦੇਸ਼ ਲਈ ਤੁਹਾਡੇ ਵੱਡੇ ਵਡੇਰੇ ਲੜੇ ਹੋਣ, ਅੱਜ ਤੁਸੀਂ ਕਿੱਦਾਂ ਕਹਿ ਸਕਦੇ ਹੋ ਯਾਰ ਸਾਨੂੰ ਅਲੱਗ ਦੇਸ਼ ਚਾਹੀਦਾ, ਇਹ ਦੇਸ਼ ਸਾਡਾ ਵਾ। ਉਹ ਜਿਹੜੇ ਇੱਕ ਦੋ ਪ੍ਰਧਾਨ ਮੰਤਰੀ ਕਦੀ ਮਾੜੇ ਆ ਗਏ, ਉਹ ਦੇਸ਼ ਛੱਡ ਕੇ ਇੱਥੋਂ ਜਾ ਸਕਦੇ ਆ, ਉਹ ਆਪਣਾ ਦੇਸ਼ ਮੰਗਣ, ਪਰ ਅਸੀਂ ਪੰਜਾਬੀ ਕਿੱਦਾਂ ਆਪਣਾ ਦੇਸ਼ ਮੰਗ ਸਕਦੇ ਹਾਂ। ਹਿੰਦੁਸਤਾਨ ਲਈ ਸਾਡੇ ਵੱਡੇ ਵਡੇਰਿਆਂ ਨੇ ਜਾਨਾਂ ਦਿੱਤੀਆਂ ਵਾ, ਸੋ ਸੈਂਸ ਨਹੀਂ ਬਣਦੀ ਉਹ ਗੱਲ ਦੀ। ਸੋ ਜਿਹੜੇ ਵੀ ਵੀਰ ਬਾਹਰ ਬੈਠੇ ਅਲੱਗ ਦੇਸ਼ ਦੀ ਮੰਗ ਕਰਦੇ ਆ, ਮੈਨੂੰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਯਾਰ ਤੁਸੀਂ ਸਾਡੇ ਸੰਘਰਸ਼ ਨੂੰ ਇੱਥੇ ਬਹੁਤ ਜ਼ਿਆਦਾ ਕਮਜ਼ੋਰ ਕਰ ਰਹੇ ਹੋ, ਤੁਹਾਡਾ ਜਿਹੜੀ ਕਿਉਂਕਿ ਇੱਥੇ ਅਸੀਂ ਇੱਕ ਏਕਤਾ ਦਾ ਪ੍ਰਚਾਰ ਕਰਦੇ ਹਾਂ, ਇੱਥੇ ਸਾਡੇ ਹਿੰਦੂ ਵੀਰਾਂ ਨੇ ਸਾਡਾ ਜਿਹੜਾ ਬਿਜ਼ਨਸਿਸ ਓਪਨ ਅਪ ਕੀਤੇ ਆ, ਸਾਡੇ ਲਈ ਉਹਨਾਂ ਨੇ ਆਪਣਾ ਸਾਰਾ ਕੁਝ ਕੀਤਾ। ਹੁਣ ਇੰਡੀਆ ਦਾ ਝੰਡਾ ਤੁਸੀਂ ਵੇਖ ਰਹੇ ਹੋ, ਥਾਂ ਥਾਂ 'ਤੇ ਇੰਡੀਆ ਦੇ ਝੰਡੇ ਜੂਝ ਰਹੇ ਆ, ਉਹ ਹਿੰਦੂ ਵੀਰ ਆ ਜਿਹੜੇ ਅੱਗੇ ਤੁਰੇ ਆਉਂਦੇ ਆ। ਜੇ ਤੁਸੀਂ ਖਾਲਿਸਤਾਨ ਦੀ ਗੱਲ ਕਰੋਗੇ ਤਾਂ ਯਾਰ ਉਹ ਕਿੱਦਾਂ ਫੀਲ ਕਰਨਗੇ? ਇਹ ਮੈਂ ਸਿਰਫ ਪਹਿਲੇ ਦਿਨ ਤੋਂ ਕਹਿਣ ਦਿਆ, ਜਿਹੜੇ ਲੋਕ ਖਾਲਿਸਤਾਨ ਦੀ ਗੱਲ ਕਰਦੇ ਆ ਬਾਹਰ ਬੈਠੇ, ਉਹਨਾਂ 'ਚੋਂ ਬਹੁਤ ਜ਼ਿਆਦਾ ਸਰਕਾਰੀ ਜਿਹੜੇ ਕਹਿ ਲਓ ਕਿ ਏਜੰਟ ਨੇ, ਉਹ ਜਿਹੜੇ RSS ਦੇ ਏਜੰਟ ਨੇ ਜਾਂ ਕਿਸੇ ਹੋਰ ਜਥੇਬੰਦੀਆਂ ਦੇ ਏਜੰਟ ਨੇ, ਕਿਉਂਕਿ ਉਹ ਹੇਟ ਦਾ ਪ੍ਰਚਾਰ ਕਰਕੇ ਆਪਣੇ ਘਰ ਪਾਲਦੇ ਆ, ਉਹਨਾਂ ਦੀ ਹੇਟ ਦੇ ਵਿੱਚ ਹੀ ਬਾਕੀ ਹੋਰ, ਕਿਉਂਕਿ ਜੇ ਕੋਈ ਤੁਸੀਂ ਆਪ ਇੱਕ ਹੇਟ ਦਾ ਪ੍ਰਚਾਰ ਕਰਦੇ ਹੋ, ਜਿਹੜੀ ਤੁਹਾਨੂੰ ਵੀ ਤੁਸੀਂ ਵੀ ਚਾਹੋਗੇ ਕਿ ਹੋਰ ਜਿਹੜੀਆਂ ਏਜੰਸੀਆਂ ਵਾ ਉਹ ਵੀ ਹੇਟ ਦਾ ਪ੍ਰਚਾਰ ਕਰਨ, ਕਿਉਂਕਿ ਤੁਹਾਡਾ ਫਿਰ ਜਿਹੜਾ ਬਿਜ਼ਨਸ ਆ ਉਹ ਜ਼ਿਆਦਾ ਫਲਰਿਸ਼ ਕਰਦਾ। ਜੇ ਸਾਰੇ ਬੰਨੇ ਸ਼ਾਂਤੀ ਹੋਊਗੀ ਤਾਂ ਤੁਹਾਨੂੰ ਕਿੰਨੇ ਸੁਣਨਾ? ਇਹ ਚੀਜ਼ ਕਰਕੇ ਮੈਂ ਬਾਹਰਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਕਿ ਵੇਖੋ ਆਪਣੀ ਹਿਸਟਰੀ ਪੜ੍ਹੋ, ਆਪਾਂ ਇਹ ਦੇਸ਼ ਲਈ ਕੀ ਕੀਤਾ, ਅਤੇ ਜਿਹੜੇ ਇੱਥੇ ਅੱਜ ਤੁਸੀਂ ਇੱਥੇ ਆ ਕੇ ਹਰਿਆਣੇ 'ਚ ਮਹਿਸੂਸ ਕਰੋਗੇ ਇਹ ਦੇਸ਼ ਵਾਲੇ ਤੁਹਾਡੇ ਨੂੰ ਕਿੰਨਾ ਪਿਆਰ ਕਰਦੇ ਆ। ਸੋ ਜਿਹੜੇ ਲੋਕ ਬਾਹਰ ਬੈਠੇ ਖਾਲਿਸਤਾਨ ਦੀਆਂ ਮੰਗਾਂ ਕਰਦੇ ਆ, ਮੈਨੂੰ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ, ਬਾਈ ਸਾਡੇ ਸੰਘਰਸ਼ ਨੂੰ ਮਾੜਾ ਨਾ ਕਰੋ,
ਤੁਸੀਂ ਸਾਨੂੰ ਵੀਕ ਕਰਨ ਦੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਤੁਸੀਂ ਆਪਣੇ ਸਾਡੇ ਸੰਘਰਸ਼ ਨੂੰ ਮਾੜਾ ਕਰਨ ਦੀਆਂ ਥਾਂ ਥਾਂ 'ਤੇ ਤੁਹਾਡੇ ਅੱਗੇ ਹੱਥ ਜੋੜੇ ਯਾਰ ਅੰਬੈਸੀ ਅੱਗੇ ਜਾ ਕੇ ਨਾ ਇੱਦਾਂ ਦੇ ਐਵੇਂ ਨਾਅਰੇ ਮਾਰੋ ਕਿਉਂਕਿ ਦੁਨੀਆ ਅੱਗੇ ਅਸੀਂ ਇੱਕ ਪਹਿਚਾਣ ਬਣਾ ਰਹੇ ਹਾਂ ਕਿਸਾਨ ਦੀ ਕਿਸਾਨ ਦਾ ਧਰਮ ਆ ਮਿੱਟੀ ਉਹਦੀ ਉਹਦੀ ਆਪਣੀ ਮਿੱਟੀ ਉਹਦੀ ਮਾਂ ਆ ਅਸੀਂ ਹਿੰਦੂ ਵੀ ਹਾਂ ਅਸੀਂ ਮੁਸਲਮਾਨ ਵੀ ਹਾਂ ਇਸਾਈ ਵੀ ਹਾਂ ਖਿਡਾਰੀ ਵੀ ਹਾਂ ਇੱਥੇ ਕਿਹੜਾ ਕਿਹੜੇ ਬੰਦੇ ਇੱਥੇ ਸਾਨੂੰ ਵਿਖਣਦੇ ਆ ਸੋ ਮੇਰਾ ਇਹ ਸਦਾ ਹੀ ਇਸ਼ੂ ਰਿਹਾ ਹਿਸਟਰੀ ਪੜ੍ਹੋ ਅਤੇ ਐਵੇਂ ਜਿਹੜੇ ਦੋ ਚਾਰ ਲੋਕ ਆ ਭਾਵੇਂ ਉਹ ਨਿਊਯਾਰਕ 'ਚ ਬੈਠੇ ਆ ਕੈਲੀਫੋਰਨੀਆ ਬੈਠੇ ਆ ਜਿਹੜੇ ਇਹ ਖਾਲਿਸਤਾਨ ਦੀ ਮੰਗ ਕਰਦੇ ਆ ਉਹਨਾਂ ਨੂੰ ਯਾਰ ਥੋੜ੍ਹਾ ਜਿਹਾ ਆਪਣੇ ਗੁਰਦੁਆਰੇ 'ਚੋਂ ਕੱਢੋ ਉਹਨਾਂ ਦੇ ਜਿਹੜੇ ਘਰ ਚੱਲਣ ਦੇ ਆ ਇਹ ਜਿਹੜੇ ਮੁੱਦਿਆਂ 'ਤੇ ਉਹਨਾਂ ਨੂੰ ਰੋਕੋ ਸੋ ਇਹ ਇੱਕ ਵੱਡੀ ਚੀਜ਼ ਆ ਦੂਜੀ ਗੱਲ ਤੁਹਾਡੇ ਅੱਗੇ ਇਹ ਤਾਂ ਚੀਜ਼ ਬੜੀ ਆ ਰਹੀ ਹੈ ਕਿ ਯਾਰ ਕੋਈ ਜਲੇਬੀਆਂ ਖਾਣ ਦਿਆ ਕਿਤੇ ਪਕੌੜਿਆਂ ਦਾ ਲੰਗਰ ਲੱਗ ਰਿਹਾ ਪਰ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਦਾ ਕਿ ਇੱਥੇ ਬਿਮਾਰ ਵੀ ਲੋਕ ਬਹੁਤ ਆ ਇੱਥੇ ਦਰਦ ਵੀ ਬਹੁਤ ਜ਼ਿਆਦਾ ਜਦੋਂ ਮੈਂ ਪਿਛਲਾ ਸ਼ੋਅ ਕੀਤਾ ਮੈਨੂੰ ਯਾਦ ਆ ਉਸ ਦਿਨ ਮੇਰੇ ਹੱਥਾਂ 'ਚ ਇੱਕ ਬਜ਼ੁਰਗ ਦੀ ਮੌਤ ਹੋਈ ਸੀ ਉਹ ਤੋਂ ਬਾਅਦ ਕਿੰਨੇ ਮੈਂ ਐਸੇ ਮਰੀਜ਼ ਵੇਖਿਆ ਕਿਸੇ ਦਾ ਸਿਰ ਪੱਟਾ ਟਰਾਲੀ 'ਚੋਂ ਨਿਕਲ ਕੇ ਕਿਸੇ ਬੀਬੀ ਦਾ ਪੈਰ ਸਲਿੱਪ ਹੋ ਗਿਆ ਇੱਥੇ ਅਣਗਿਣਤ ਦਰਦ ਵੇਖਣ ਨੂੰ ਮਿਲ ਰਹੇ ਆ ਰੋਜ਼ ਵੇਖਣ ਨੂੰ ਮਿਲਦੇ ਆ ਸੋ ਠੀਕ ਆ ਜਲੇਬੀਆਂ ਪਕੌੜਿਆਂ ਵਾਲਾ ਮਾਹੌਲ ਜ਼ਰੂਰ ਹੋਊਗਾ ਪਰ ਇੱਥੇ ਦਰਦ ਵੀ ਬਹੁਤ ਜ਼ਿਆਦਾ ਸੋ ਉਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ ਠੀਕ ਆ ਤੁਹਾਨੂੰ ਟੀ ਵੀ 'ਤੇ ਵਿਖਾ ਦਿੰਦੇ ਆ ਕਿ ਜੀ ਟਰੈਕਟਰ ਕੋਈ ਇੱਧਰ ਲੈ ਗਿਆ ਕੋਈ ਇੱਧਰ ਲੈ ਗਿਆ ਵੱਡੇ ਉੱਚੀ ਉੱਚੀ ਮਿਊਜ਼ਿਕ ਪਰ ਜੇ ਤੁਸੀਂ ਤਾਂ ਫੀਲ ਕਰੋ ਉਹ ਕੋਈ ਕੋਈ ਨਹੀਂ ਆ ਉਹ ਯੂਜਲੀ ਉਹ ਬੰਦੇ ਆ ਜਿਹੜੇ ਇੱਕ ਦੋ ਦਿਨ ਆਉਂਦੇ ਆ ਆਪਣੇ ਟਰੈਕਟਰ ਦੇ ਵਾਜੇ ਲਾ ਕੇ ਚੱਲ ਜਾਂਦੇ ਆ ਜਿਹੜੇ ਇੱਥੇ ਦੇ ਲੋਕ ਆ ਪੜ੍ਹੇ ਲਿਖੇ ਲੋਕ ਆ ਅਸੀਂ ਹੁਣ ਜੇ ਸਾਡੀ ਬੁੱਕ ਦੀ ਲਾਇਬ੍ਰੇਰੀ ਆ ਉੱਥੇ ਦਿਨ ਰਾਤ ਭੀੜ ਲੱਗੀ ਰਹਿੰਦੀ ਆ ਇਹ ਲੋਕਾਂ ਜਿਹੜੇ ਲੋਕ ਇੱਥੇ ਵੱਸਦੇ ਆ ਬੜੀ ਸ਼ਾਂਤੀ ਮਹਿਸੂਸ ਉਹ ਸ਼ਾਂਤੀ ਚਾਹੁੰਦੇ ਆ ਸੋ ਇੱਥੇ ਅਗੇ ਰੋਜ਼ ਸਫਾਈਆਂ ਵੀ ਚੱਲਦੀਆਂ ਸਫਾਈਆਂ ਤੁਸੀਂ ਇੱਥੇ ਵੇਖੋਗੇ ਦਿਨ ਰਾਤ ਬੋਕਰਾਂ ਚੱਲਦੀਆਂ ਜਿਹੜੇ ਇੱਥੋਂ ਦੇ ਲੋਕ ਰਹਿੰਦੇ ਆ ਸੋ ਉਹ ਜਿਹੜਾ ਮਾਹੌਲ ਇੱਕ ਟਰਾਈ ਕਰ ਰਿਹਾ ਮੀਡੀਆ ਹੋਵੇ ਜਾਂ ਜੋ ਵੀ ਕਿ ਯਾਰ ਇੱਥੇ ਜੀ ਸਾਰੇ ਬੈਂਡ ਵਾਜੇ ਚੱਲਣ ਦੇ ਆ ਅਤੇ ਉਹ ਵੀ ਕੋਈ ਇੱਥੇ ਰਿਐਲਿਟੀ ਨਹੀਂ ਆ ਰਿਹਾ ਪਤਾ ਨਹੀਂ ਦੂਜੇ ਬਾਰਡਰ 'ਤੇ ਹੋ ਸਕਦੀ ਆ ਪਰ ਮੈਂ ਟਿਕਰੀ ਰਿਹਾ ਉੱਦਾਂ ਦਾ ਕੰਮ ਕਰਨ ਦਿਆਂ ਮੈਨੂੰ ਇੱਥੇ ਉਹੋ ਜਿਹਾ ਮਾਹੌਲ ਨਹੀਂ ਵਿਖਿਆ ਜੇ ਵਿਖਿਆ ਉਹ ਹੀ ਜਿਹੜੇ ਦੋ ਚਾਰ ਦਿਨ ਆਉਂਦਾ ਕੋਈ ਉਹਨਾਂ ਵਿੱਚ ਹੀ ਵਿਖਿਆ ਸੋ ਇਹ ਵੀ ਮੈਂ ਤੁਹਾਨੂੰ ਦੱਸਦਾ ਬਾਕੀ ਜੇ ਲੋਕਾਂ ਦੀ ਇਹ ਗੱਲ ਹੁੰਦੀ ਆ ਅਸੀਂ ਫੰਡਿੰਗ ਮਤਲਬ ਕਿ ਅਸੀਂ ਇੱਥੇ ਗਰਾਊਂਡ 'ਤੇ ਹੈਲਪ ਕਰਨਾ ਚਾਹੁੰਦੇ ਕਿੱਦਾਂ ਕਰੀਏ ਮੈਂ ਸਾਰੇ ਵੀਰਾਂ ਨੂੰ ਇਹ ਗੱਲ ਕਰਾਂ ਕਿ ਇਸ ਵੇਲੇ ਸਾਨੂੰ ਨਾ ਯਾਰ ਸਾਰੇ ਜਿਹੜੇ ਲੋਕ ਇੱਥੇ ਸੰਤੁਸ਼ਟ ਆ ਸਾਰਿਆਂ ਦੇ ਢਿੱਡ ਭਰੇ ਆ ਜਿਹੜੇ ਵੀ ਲੋਕ ਇੱਥੇ ਆਉਂਦੇ ਆ ਆਪਣੀਆਂ ਟਰਾਲੀਆਂ ਭਰ ਕੇ ਆਉਂਦੇ ਆ ਪਿੰਡਾਂ 'ਚ ਗ੍ਰਾਹੀ ਹੁੰਦੀ ਆ ਉਹ ਇੱਥੇ ਆਉਂਦੇ ਆ ਉਹਨਾਂ ਕੋਲ ਕੰਬਲ ਖੇਤ ਸਭ ਕੁਝ ਆ ਕਿਸੇ ਨੂੰ ਵੀ ਇੱਥੇ ਟਰਾਲੀ 'ਚ ਜਾ ਕੇ ਪੁੱਛੋ ਯਾਰ ਤੁਹਾਨੂੰ ਕਿਸੇ ਚੀਜ਼ ਦੀ ਥੋੜ ਤਾਂ ਨਹੀਂ ਸਾਰੇ ਕਹਿਣਗੇ ਨਹੀਂ ਵੀਰ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਪਰ ਕੀ ਹੋ ਰਿਹਾ ਸੇਵਾ ਦੇ ਨਾਮ 'ਤੇ ਲੋਕਾਂ ਨੂੰ ਭਿਖਾਰੀ ਬਣਾਇਆ ਜਾ ਰਿਹਾ ਤੁਸੀਂ ਵੇਖੋ ਕਿ ਲਾਈਨਾਂ 'ਚ ਲਾ ਦਿੱਤਾ ਜਾਂਦਾ ਇੱਕ ਇੱਕ ਬੋਤਲ ਫੜਾ ਦਿੰਦੇ ਆ ਉਹਨਾਂ ਨੂੰ ਅਤੇ ਪੰਜਾਬੀ ਬੰਦਾ ਕਦੀ ਮੰਗਦਾ ਨਹੀਂ ਮੈਂ ਬਾਰ ਬਾਰ ਗੱਲ ਕਰਦਾ ਸੋ ਜਿਹੜੀਆਂ ਔਰਗਨਾਈਜੇਸ਼ਨਾਂ ਇੱਕ ਇੱਕ ਬੋਤਲ ਵੰਡਦੀਆਂ ਜਾਂ ਜਿਹਨੂੰ ਲੋੜ ਨਹੀਂ ਉਹਨੂੰ ਡਬਲ ਡਬਲ ਦੇਈ ਜਾਂਦੇ ਆ ਉਹ ਐਕਚੁਅਲ ਵਿੱਚ ਸਾਡੇ ਸੰਘਰਸ਼ ਨੂੰ ਵੀਕ ਕਰਦੀ ਆ ਕਿਉਂਕਿ ਉਹਦੇ ਵੱਲ ਬਾਅਦ 'ਚ ਸਾਰੇ ਵੇਖਦੇ ਆ ਯਾਰ ਉਹਨੂੰ ਕੋਈ ਜੈਕਟ ਮਿਲ ਗਈ ਬੂਟ ਪਾਇਆ ਕੋਈ ਬੂਟ ਮਿਲਦੇ ਆ ਸੋ ਇਹਨਾਂ ਔਰਗਨਾਈਜੇਸ਼ਨਾਂ ਨੂੰ ਥੋੜ੍ਹਾ ਜਿਹਾ ਯਾਰ ਜੇ ਤੁਸੀਂ ਇਹਨਾਂ ਨੂੰ ਪੈਸੇ ਦਿੰਦੇ ਇਹਨਾਂ ਨੂੰ ਥੋੜ੍ਹਾ ਜਿਹਾ ਪ੍ਰੈਸ਼ਰ ਪਾਓ ਬਈ ਚੱਜ ਦਾ ਕੰਮ ਕਰੋ ਰੱਬ ਦਾ ਨਾਂ ਲਾਓ ਅਤੇ ਚੱਜ ਦਾ ਕੰਮ ਕਰੋ ਬਾਕੀ ਜੋ ਕੰਮ ਹੋਣਾ ਚਾਹੀਦਾ ਜਦੋਂ ਆਪਾਂ ਆਪਣੇ ਘਰ ਤੋਂ ਦੂਰ ਕਿਸੇ ਹੋਰ ਥਾਂ 'ਤੇ ਜਾਂਦੇ ਹਾਂ ਉੱਥੇ ਆਪਾਂ ਨੂੰ ਪਾਣੀ ਦੀ ਸਮੱਸਿਆ ਆਉਂਦੀ ਆ ਬਾਥਰੂਮ ਦੀ ਸਮੱਸਿਆ ਆਉਂਦੀ ਆ ਰਹਿਣ ਦੀ ਸਮੱਸਿਆ ਆਉਂਦੀ ਆ ਹੁਣ ਆ ਜਿੰਨੀ ਜ਼ਮੀਨ ਹੈ ਇੱਥੇ ਹਰਿਆਣੇ 'ਚ ਉਹ ਸਾਰੀ ਤੁਸੀਂ ਜਾਂ ਖਰੀਦ ਸਕਦੇ ਜੋ ਜਾਂ ਤੁਸੀਂ ਰੈਂਟ 'ਤੇ ਲੈ ਸਕਦੇ ਜੋ ਜੇ ਇੰਨੀ ਆਪਣੇ ਕੋਲ ਪੈਸਾ ਹੈਗਾ ਕੋਈ ਔਰਗਨਾਈਜੇਸ਼ਨਾਂ ਦੀ ਮੇਰੇ ਕੋਲ 20 ਕਰੋੜ ਕੋਈ ਆਂਦੀ 1 ਕਰੋੜ ਮੈਂ ਇੱਦਾਂ ਦੇ ਦੇਣਾ ਯਾਰ ਇੱਥੇ ਜਿੰਨੀ ਮਰਜ਼ੀ ਜ਼ਮੀਨ ਖਰੀਦ ਲਓ ਅਤੇ ਇੱਥੇ ਜਿੰਨੇ ਮਰਜ਼ੀ ਆ ਬਿਲਡਿੰਗਾਂ ਆਪਾਂ ਖੜੀਆਂ ਕਰ ਦਈਏ ਤਾਂ ਆਪਾਂ ਜੇ ਵਾਕਈ ਇਹ ਸੰਘਰਸ਼ ਲੰਬੇ ਟਾਈਮ ਚੱਲਣਾ ਤਾਂ ਆਪਾਂ ਨੂੰ ਇਹੋ ਜਿਹਾ ਕੋਈ ਸਟੈਪਸ ਲੈਣੇ ਪੈਣਗੇ ਕਿ ਠੀਕ ਹੈ ਆਪਣੀਆਂ ਇੱਥੇ ਟਰਾਲੀਆਂ ਲੱਗੀਆਂ ਵਾ ਪਰ ਜਿਹੜੇ ਲੋਕ ਮਰ ਰਹੇ ਆ ਇੱਥੇ ਜਿਹੜੀ ਠੰਡ ਵਿੱਚ ਜਿਹੜਾ ਅਸੀਂ ਜੋ ਵੇਖ ਰਹੇ ਹਾਂ ਉਹਦੇ ਵਿੱਚ ਇਹ ਜ਼ਰੂਰੀ ਆ ਕਿ ਬੀਬੀਆਂ ਨੂੰ ਅਤੇ ਬਜ਼ੁਰਗਾਂ ਲਈ ਜ਼ਰੂਰ ਆਪਾਂ ਐਸਾ ਕੋਈ ਰਹਿਣ ਬਸੇਰਿਆਂ ਦਾ ਕੰਮ ਕਰੀਏ ਸੋ ਜਿਹੜੀਆਂ ਔਰਗਨਾਈਜੇਸ਼ਨਾਂ ਰਹਿਣ ਬਸੇਰੇ ਦਾ ਕੰਮ ਕਰਦੇ ਉਹਨਾਂ ਅੱਗੇ ਹੱਥ ਜੋੜਦੇ ਹਾਂ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਬਾਹਰਲਿਆਂ ਨੂੰ ਮੈਂ ਇਹੋ ਕਹਿੰਦਾ ਆਪਣੇ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਨੂੰ ਰਲ ਕੇ ਉਹਨਾਂ ਦੀ ਸਪੋਰਟ ਕਰੋ ਜਿਹੜੀਆਂ ਔਰਗਨਾਈਜੇਸ਼ਨਾਂ ਇਸ ਵੇਲੇ ਰਹਿਣ ਬਸੇਰਿਆਂ ਦਾ ਨਹੀਂ ਕੰਮ ਕਰੀਆਂ ਉਹਨਾਂ ਨੂੰ ਥੋੜ੍ਹਾ ਜਿਹਾ ਫੋਰਸ ਕਰੋ ਕਿ ਉੱਧਰਲੇ ਬੰਨੇ ਧਿਆਨ ਦੇਣ ਸੋ ਬਾਕੀ ਮੈਂ ਇੱਕ ਗੱਲ ਕਹਾਂ ਇੰਡੀਵਿਜੁਅਲੀ ਹੈਲਪ ਕਰਨ ਦੀ ਕੋਸ਼ਿਸ਼ ਨਾ ਕਰੋ ਆਪਣਾ ਕੋਈ ਫਰੈਂਡ ਸਰਕਲ ਬਣਾ ਲਓ ਕਿਉਂਕਿ ਕੀ ਹੁੰਦਾ ਆਪਾਂ ਜੋ ਇੰਡੀਵਿਜੁਅਲੀ ਹੈਲਪ ਕਰਦੇ ਨਾ ਆਪਾਂ ਯਾਰ ਇੱਕ ਅੱਧੀ ਪਲਾਸਟਿਕ ਦੀ ਬੋਤਲ ਜਾਂ ਦੋ ਚਾਰ ਬੋਤਲਾਂ ਦੇ ਸਕਦੇ ਹਾਂ ਹੁਣ ਕੀ ਹੋ ਰਿਹਾ ਥਾਂ ਥਾਂ 'ਤੇ ਤੁਸੀਂ ਵੇਖੋਗੇ ਲੋਕ ਅੱਧੀ ਪੀਂਦੇ ਆ ਸੁੱਟ ਦਿੰਦੇ ਆ ਫਿਰ ਉਹ ਹੀ ਬੋਤਲਾਂ ਰਾਤ ਨੂੰ ਲੋਕ ਸਾੜਦੇ ਆ ਜੇ ਆਪਾਂ ਉਹੀ 1000 ਜੇ ਤੁਸੀਂ ਔਰਗਨਾਈਜੇਸ਼ਨ ਨਾਲ ਕੰਮ ਕਰੋਗੇ 1000 ਲੀਟਰ ਦੀ ਟੈਂਕੀ ਲੈ ਕੇ ਇੱਥੇ ਰੱਖ ਦੋਗੇ ਇੱਥੇ ਰੱਖਣੀ ਆ ਥਾਂ ਥਾਂ 'ਤੇ 1000 ਲੀਟਰ ਦੀਆਂ ਟੈਂਕੀਆਂ ਰੱਖ ਦਿਓ ਇੱਥੇ ਉਹਦੇ ਲੋਕ ਪਾਣੀ ਭਰ ਜਾਂਦੇ ਐਰੋ ਦਾ ਸੋਹਣਾ ਪਾਣੀ ਸਾਫ਼ ਪਾਣੀ ਜਿਹੜਾ ਮਰਜ਼ੀ ਭਰ ਕੇ ਜਾਵੇ ਸੋ ਇਹ ਲੌਂਗ ਟਰਮ ਚੀਜ਼ ਹੋ ਜਾਂਦੀ ਉਹ ਜਿਹੜੀ ਟੈਂਕੀ ਉਹ ਕਿਤੇ ਨਹੀਂ ਜਾਣੀ ਭਾਵੇਂ 1 ਸਾਲ ਚੱਲੇ 2 ਸਾਲ ਚੱਲੇ ਉਹਦੀਆਂ ਪਲਾਸਟਿਕ ਦੀਆਂ ਬੋਤਲਾਂ 'ਚ ਨਹੀਂ ਤਾਂ ਕੱਲ੍ਹ ਖਤਮ ਹੋ ਜਾਂਦੀਆਂ ਨਾਲੇ ਆਪਣੀ ਇਨਵਾਇਰਮੈਂਟ ਗੰਦੀ ਹੁੰਦੀ ਆ ਚਲੋ ਇਹ ਗੱਲਬਾਤ ਜਾਰੀ ਰੱਖਾਂਗੇ ਪਹਿਲਾਂ ਲੈਂਦੇ ਹਾਂ ਛੋਟੀ ਜਿਹੀ ਬ੍ਰੇਕ
ਸੋ ਵੈਲਕਮ ਬੈਕ ਜੀ। ਹੁਣ ਤੁਹਾਨੂੰ ਆਪਣੇ ਕੈਂਪ ਸਾਈਟ ਤੇ ਲੈ ਆਇਆ। ਐਕਚੁਅਲੀ ਅੱਜ ਸਵੇਰ ਦਾ 3 ਵਾਰੀ ਮੀਂਹ ਪਿਆ, ਸਾਨੂੰ 3 ਵਾਰੀ ਆਪਣੀਆਂ ਕਿਤਾਬਾਂ ਪੈਕ ਕਰਕੇ ਅੰਦਰ ਰੱਖਣੀਆਂ ਪਈਆਂ। ਸਾਨੂੰ ਵੀ ਪ੍ਰੋਬਲਮ ਆਉਂਦੀ ਆ, ਪਰ ਜੇ ਮੈਂ ਇਹ ਚੀਜ਼ ਵੇਖਾਂ ਕਿ ਲੋਕਾਂ ਨੂੰ ਕਿੰਨੀ ਪ੍ਰੋਬਲਮ ਆਉਂਦੀ ਹੋਊਗੀ ਇਹ ਮੀਂਹ ਕਰਕੇ, ਸੋ ਤੁਸੀਂ ਆਪੇ ਸੋਚਦਾ ਠੀਕ ਹੈ। ਸਾਨੂੰ ਇਹ ਦਰਦ ਹੁੰਦਾ ਕਿ ਸਾਨੂੰ ਆਹ ਕਿਤਾਬਾਂ ਪੈਕ ਕਰਕੇ ਫਿਰ ਰੱਖਣੀਆਂ ਪੈਂਦੀਆਂ ਜਦੋਂ ਮੀਂਹ ਆ ਜਾਂਦਾ, ਪਰ ਤੁਸੀਂ ਸੋਚੋ ਯਾਰ ਲੋਕਾਂ ਦੇ ਕੀ ਬੀਤਦੇ ਹੋਊਗੇ, ਜਿਹਨਾਂ ਦੀ ਟਰਾਲੀਆਂ ਟਰੈਕਟਰ ਜਿੱਥੇ ਟਰਾਲੀਆਂ 'ਚ ਲੀਕੇਜ ਹੋ ਜਾਂਦੀ ਆ ਤਰਪਾਲਾਂ 'ਤੇ। ਸੋ ਬਾਹਰ ਬੈਠੇ ਵੀਰਾਂ ਨੂੰ ਮੈਂ ਇਹੋ ਕਹਿੰਦਾ, ਬੇਨਤੀ ਕਰਦਾ ਆਪਣੇ ਪਿੰਡਾਂ ਨਾਲ ਜੁੜੋ, ਹੈਲਪ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਜੇ ਤੁਸੀਂ ਇੱਕ ਚੀਜ਼ ਕਰ ਸਕਦੇ ਹੋ, ਮੇਰੀ ਰਿਕੁਐਸਟ ਹੈ ਯਾਰ ਆਪਣੇ ਪਿੰਡਾਂ 'ਚ ਇਹ ਗੱਲ ਜ਼ਰੂਰ ਇੱਕ ਪਹੁੰਚਾਓ। ਬਹੁਤ ਵਾਰੀ ਇਹੀ ਵੇਖਿਆ ਕਿ ਲੋਕ ਨਾ ਇੱਥੋਂ ਜਿੱਦਾਂ ਕਈ ਸੰਸਥਾਵਾਂ ਵਾ ਉਹ ਇੱਕ ਬੰਦੇ ਨੂੰ ਜ਼ਿਆਦਾ ਦੇਈ ਜਾਂਦੀਆਂ ਕਹਿ ਲਓ, ਅਤੇ ਉਹ ਲੋਕ ਉਹੀ ਚੀਜ਼ਾਂ ਭਾਵੇਂ ਉਹ ਸਵੈਟਰ ਆ, ਭਾਵੇਂ ਉਹ ਕੰਬਲ ਆ, ਭਾਵੇਂ ਉਹ ਰਜਾਈਆਂ ਵਾ, ਭਾਵੇਂ ਉਹ ਮੈਟਸ, ਚੁੱਕ ਕੇ ਆਪਣੇ ਪਿੰਡਾਂ ਨੂੰ ਲਈ ਜਾਂਦੇ ਆ। ਇੱਕ ਰਿਕੁਐਸਟ ਆਪਣੇ ਪਿੰਡ 'ਚ ਅਨਾਊਂਸਮੈਂਟਾਂ ਕਰੋ ਕਿ ਯਾਰ ਜੇ ਜਿਹੜਾ ਵੀ ਬੰਦਾ ਸੰਘਰਸ਼ 'ਚ ਆਉਂਦਾ ਨਾ, ਜੋ ਵੀ ਚੀਜ਼ ਤੁਸੀਂ ਇੱਥੇ ਲੈਂਦੇ ਜਾਓ, ਆਪਣੀ ਟਰਾਲੀ 'ਚ ਇੱਥੇ ਹੀ ਛੱਡ ਜਾਓ ਕਿ ਜਿਹੜੇ ਅਗਲੇ ਬੰਦੇ ਤੁਹਾਡੇ ਪਿੰਡੋਂ ਆਉਂਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਕਿਉਂਕਿ ਅਗੇਨ ਕੀ ਪਤਾ ਸੰਘਰਸ਼ ਮਹੀਨਾ ਚੱਲਣਾ, ਸਾਲ ਚੱਲਣਾ, 2-3 ਸਾਲ ਚੱਲਣਾ। ਹੁਣ ਤੁਸੀਂ ਵੇਖ ਸਕਦੇ ਹੋ ਸਾਡੀ ਗਿਆਨ ਦੀ ਲਾਇਬ੍ਰੇਰੀ ਆ, ਬਹੁਤ ਵਧੀਆ ਚੱਲ ਰਹੀ ਆ, ਸਰਪੰਚ ਸਾਹਿਬ ਸਾਡੇ ਨਾਲ ਆ, ਦਿਨ ਰਾਤ ਮਿਹਨਤ ਕਰਦੇ ਉਹ, ਰਾਤ ਨੂੰ ਪੇਸ਼ੈਂਟ ਨਹੀਂ ਮੁੜ ਦਿੰਦੇ ਅੰਦਰ, ਸਾਡੇ ਬੈਠੇ ਡਾਕਟਰਾਂ ਨੂੰ ਉਸ ਵੇਲੇ ਜਗਾ ਲੈਂਦੇ, ਬਾਈ ਬਾਹਰ ਪੇਸ਼ੈਂਟ ਆ। ਸਰਪੰਚ ਸਾਹਿਬ ਜੀ ਕਿਹੋ ਜਿਹੀ ਫੀਲਿੰਗ ਆ ਜੀ ਇੱਥੇ ਲਾਇਬ੍ਰੇਰੀ ਵਿੱਚ? ਵਧੀਆ ਜੀ, ਲਾਇਬ੍ਰੇਰੀ ਦੀ ਫੀਲਿੰਗ ਬੜੀ ਵਧੀਆ ਹੈ। ਲਾਇਬ੍ਰੇਰੀ ਵਿੱਚ ਲੋਕਾਂ ਨੂੰ ਗਿਆਨ ਦਿੰਦੇ ਆ ਵੀ ਕਿਤਾਬ ਪੜ੍ਹੋ, ਤੁਹਾਨੂੰ ਗਿਆਨ ਆਵੇ, ਕਿਉਂਕਿ ਲੋਕਾਂ ਨੂੰ ਇਹ ਚੀਜ਼ ਦੀ ਜਾਗ੍ਰਿਤੀ ਨਹੀਂ ਹੈ। ਜਾਗ੍ਰਿਤੀ ਆਉਣੀ ਚਾਹੀਦੀ ਹੈ, ਲੋਕਾਂ ਨੂੰ ਕਿਤਾਬ ਪੜ੍ਹਨਗੇ ਅਤੇ ਲੋਕ ਜਾਗਰੂਕ ਹੋਣਗੇ। ਇਹਦੇ ਵਿੱਚ ਬਹੁਤ ਗਿਆਨ ਹੈ ਕਿਤਾਬਾਂ ਦੇ ਵਿੱਚ। ਅਸੀਂ ਕਿਸਾਨ ਯੂਨੀਅਨ 'ਚ ਆਏ ਹਾਂ, ਸਾਡਾ ਸੇਵਾ ਲਾਈ ਹੈ ਕਿਤਾਬਾਂ, ਜਿਵੇਂ ਲੰਗਰ ਲਾਉਂਦੇ ਨਾ, ਇਹ ਬੁੱਕਸ ਦੀ ਵੀ ਸੇਵਾ ਲਾਈ ਹੈ ਵੀ ਬੁੱਕ ਪੜ੍ਹ ਕੇ ਗਿਆਨ ਹੋਏਗਾ। ਇਹ ਲਈ ਇਹਨੇ ਵੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕਿਤਾਬਾਂ ਪੜ੍ਹੇ, ਕਿਤਾਬਾਂ ਪੜ੍ਹ ਕੇ ਉਹਦੇ ਵਿੱਚੋਂ ਕੱਢੇ ਵੀ ਕਿਹਾ ਹੈ। ਇੱਕ ਇਹ ਲਾਈ ਆ ਹੁਣ ਕਿਤਾਬ ਨਰਿੰਦਰ ਮੋਦੀ ਕਿਸਾਨ ਵਿਰੋਧੀ, ਇਹਦੇ ਵਿੱਚ ਸਾਰੇ ਬਿੱਲ ਨੇ ਜੋ ਕੁਝ ਇਹਨਾਂ ਨੇ ਪਿੱਛੇ ਸਾਡੇ ਨਾਲ ਕੀਤਾ ਵੀ ਸਾਨੂੰ ਦੱਸਦੇ ਕੁਝ ਨੇ, ਹੁੰਦਾ ਕੁਝ ਹੈ, ਸਾਨੂੰ ਦੱਸਦੇ ਕੁਝ ਨੇ, ਇਹਦੇ ਵਿੱਚ ਹੁੰਦਾ ਕੁਝ ਹੈ। ਕਾਨੂੰਨ ਕੋਈ ਬਣਾਉਂਦੇ ਨੇ, ਵਿਖਾਵਾ ਕੋਈ ਕਰਦੇ ਨੇ, ਅਤੇ ਸਾਡੇ ਨਾਲ ਕੀ ਧੋਖਾ ਕਰਦੇ ਨੇ, ਸਾਰਾ ਕੁਝ ਇਹਦੇ ਵਿੱਚ ਇਹੀ ਕੀਤਾ ਵੇ। ਇਹ ਲੰਗਰ ਲਾਏ ਹੈ ਕਿਉਂਕਿ ਨੌਜਵਾਨ ਪੀੜ੍ਹੀ ਪੜ੍ਹੇ, ਉਹਨੂੰ ਗਿਆਨ ਹੋਵੇ। ਸੋ ਯੂਜਲੀ ਸਾਡਾ ਕੀ ਹੁੰਦਾ ਇੱਥੇ ਲਾਇਬ੍ਰੇਰੀ ਵਿੱਚ, ਅਸੀਂ ਨੋਟ ਡਾਊਨ ਕਰ ਲੈਂਦੇ ਨਾਮ, ਅਤੇ ਅਸੀਂ ਹਰ ਇੱਕ ਨੂੰ ਕਹਿੰਦੇ ਯਾਰ ਜੇ ਤੁਸੀਂ ਇਹ ਮੋੜ ਸਕਦੇ ਜੋ ਕਿਤਾਬ ਜਦੋਂ ਪੜ੍ਹ ਲਿਓ ਤਾਂ ਮੋੜ ਜਿਓ। ਪਰ ਕਈ ਵਾਰੀ ਕੀ ਵੀਰ ਹੁੰਦੇ ਆ ਯਾਰ ਮੈਂ ਕੱਲ੍ਹ ਪਿੰਡ ਚਲ ਜਾਵਾਂ, ਉਹਨਾਂ ਕਹਿੰਦੇ ਫਿਰ ਕੋਈ ਨਾ ਪਿੰਡ ਲੈ ਜਾਓ, ਪਰ ਜਿਹੜਾ ਚੀਜ਼ ਤੁਸੀਂ ਇੱਥੋਂ ਸਿੱਖਦੇ ਹੋ 10 ਬੰਦਿਆਂ ਨੂੰ ਸਿਖਾਓ, ਅਤੇ ਨਾਲ ਇਹ ਜਿਹੜੀ ਕਿਤਾਬ ਹੈ ਆਪਣੇ ਪਿੰਡ ਵਾਸੀ ਕਿਸੇ ਨੂੰ ਅੱਗੇ ਪਾਸ ਔਨ ਕਰ ਦਿਓ। ਬਾਕੀ ਵੀਰ ਜੀ ਤੁਸੀਂ ਕੋਈ ਤੁਸੀਂ ਵੀ ਇੱਥੇ ਲਾਇਬ੍ਰੇਰੀ 'ਚ ਕਾਫੀ ਟਾਈਮ ਸਪੈਂਡ ਕਰ ਰਹੇ ਹੋ, ਤੁਹਾਡਾ ਕੋਈ ਬਿਆਨ ਜੀ? ਬਹੁਤ ਵਧੀਆ ਜੀ, ਬਹੁਤ ਸੋਹਣਾ ਉਪਰਾਲਾ, ਔਰ ਸਭ ਤੋਂ ਵਧੀਆ ਗੱਲ ਇਹ ਵੀ ਹਰ ਕਿਸਮ ਦੀ ਜਿਹੜੀ ਖੁਰਾਕ ਹੁੰਦੀ ਹੈ ਨਾ ਜੀ, ਚਾਹੇ ਉਹ ਗਿਆਨ ਦੀ ਹੋਵੇ, ਧਾਰਮਿਕ ਪੁਸਤਕਾਂ ਹੋਣ, ਜਾਂ ਹੋਰ ਬਹੁਤ ਸਾਰੀਆਂ ਮਤਲਬ ਮੈਡੀਸਾਈਨ ਨਾਲ ਸੰਬੰਧਿਤ ਹੈਗੀਆਂ, ਅਤੇ ਭਗਤ ਪੂਰਨ ਸਿੰਘ ਦੀਆਂ ਬਹੁਤ ਵਧੀਆ ਪੁਸਤਕ ਹੈਗੀਆਂ, ਮਤਲਬ ਹਰ ਤਰ੍ਹਾਂ ਦੀ ਜਿਹੜੀ ਭੁੱਖ ਹੈ ਪਾਠਕ ਨੂੰ ਇੱਥੇ ਪੂਰੀ ਹੋਊਗੀ ਹਰ ਹਾਲ ਦੇ ਵਿੱਚ, ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਊਗੀ ਇਹ ਗੱਲ, ਔਰ ਸੰਘਰਸ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ। ਸੋ ਬਹੁਤ ਧੰਨਵਾਦ ਆਪ ਜੀ ਦਾ। ਸੋ ਦਿਨ ਰਾਤ ਇੱਥੇ ਲਾਈਨਾਂ ਲੱਗੀ ਰਹਿੰਦੀਆਂ, ਤੁਸੀਂ ਵੇਖ ਸਕਦੇ ਜੋ ਯੂਥ ਵੀ ਆ, ਬਜ਼ੁਰਗ ਵੀ ਆ, ਔਰ ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਕਿਤਾਬ ਆ, ਭਾਵੇਂ ਸਰਦਾਰ ਪਟੇਲ ਤੋਂ ਲੈ ਕੇ ਜਵਾਹਰ ਲਾਲ ਨਹਿਰੂ ਹੋਵੇ, ਭਗਤ ਸਿੰਘ, ਊਧਮ ਸਿੰਘ, ਲਾਈਨਾਂ ਲੱਗੀ ਰਹਿੰਦੀਆਂ, ਔਰ ਹਰ ਇੱਕ ਅਸੀਂ ਸਾਇੰਸ ਦੀਆਂ, ਓਬਾਮਾ ਦੀ ਕਿਤਾਬ ਸਾਡੇ ਕੋਲ ਹੈਗੀ ਆ, ਸਾਡੇ ਕੋਲ ਚੇ ਗਵੇਰੇ ਦੀ ਹੈਗੀ ਆ, ਕਾਮਰੇਡਾਂ ਦੀ ਆ, ਮਤਲਬ ਕਿ ਕੋਈ ਵੀ ਐਸਾ ਆਹ ਵੇਖੋ ਜੀ, ਮਤਲਬ ਕਿ ਹਰ ਇੱਕ ਟੋਪਿਕ 'ਤੇ ਸਾਡੇ ਕੋਲ ਅਸੀਂ ਕਿਤਾਬ ਰੱਖਣ ਦੀ ਕੋਸ਼ਿਸ਼, ਔਰ ਸਾਰੀਆਂ ਕਿਤਾਬਾਂ ਆਉਂਦੀਆਂ ਸਾਨੂੰ ਸਾਡੇ ਯਾਰ ਬੇਲੀਆਂ ਤੋਂ, ਜਿਹੜੇ ਵਾਕਈ ਇਹ ਚੀਜ਼ ਨੂੰ ਪਸੰਦ ਕਰਦੇ ਆ ਉਹ ਇੱਥੇ ਆ ਕੇ ਡੋਨੇਟ ਕਰਦੇ ਆ, ਉਹ ਅਸੀਂ ਅੱਗੇ ਲਾਈ ਜਾਂਦੇ ਆ। ਬਾਕੀ ਭੈਣ ਜੀ ਤੁਸੀਂ ਆਹ ਵੇਖੋ ਜੀ, ਆਹ ਰਜਿਸਟਰ ਲਾਇਆ ਇਸ ਟਾਈਮ 'ਤੇ, ਆਹ ਸਾਰੀਆਂ ਲੋਕਾਂ ਦੀਆਂ ਕਿਤਾਬਾਂ ਜਿਹੜੀਆਂ ਅਸੀਂ ਦਿਨ ਰਾਤ ਇੱਕ ਆਹ ਜਿਹੜੀਆਂ ਨਿਕਲੀਆਂ ਸਾਰਿਆਂ ਦਾ ਰਜਿਸਟਰ ਆ ਜੀ ਲੱਗਾ, ਆਹ ਕਿਤਾਬਾਂ ਸਾਰੀਆਂ ਜਿਹੜੀਆਂ ਲਾਇਬ੍ਰੇਰੀ 'ਚ। ਭੈਣ ਜੀ ਤੁਸੀਂ ਇਹ ਰਜਿਸਟਰ ਲਾਓ, ਤੁਸੀਂ ਕੋਈ ਕਿਹੋ ਜਿਹਾ ਮਾਹੌਲ ਮਹਿਸੂਸ ਕੀਤਾ ਲੋਕਾਂ ਦੇ ਵਿੱਚ ਕਿ ਕਿੰਨਾ ਕੁ ਲਾਈਕ ਕਰ ਰਹੇ ਆ? ਪਤਾ ਜੀ ਅਸੀਂ ਨੇਮ 'ਤੇ ਨੋਟ ਕਰ ਰਹੇ ਹਾਂ, ਪਰ ਕਈ ਇੰਨੇ ਪੜ੍ਹਨ ਵਾਲੇ ਜਾਗਰੂਕ ਬੰਦੇ ਹੈ, ਉਹ ਕਹਿੰਦੇ ਸਾਡੀ ਇੱਕ ਬੁੱਕ ਨਾਲ ਤ੍ਰਿਪਤੀ ਨਹੀਂ ਹੋਈ, ਅਸੀਂ ਹੋਰ ਪੜ੍ਹਨਾ ਚਾਹੁੰਦੇ ਹਾਂ, ਅਤੇ ਅਸੀਂ ਉਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ, ਤੁਸੀਂ 2 ਲੈ ਕੇ ਜਾਓ, ਪੜ੍ਹੋ, ਰਿਟਰਨ ਕਰੋ, ਉਸ ਤੋਂ ਬਾਅਦ ਦੂਸਰੀ ਲੈ ਜਾਓ, ਪੜ੍ਹ ਕੇ ਫਿਰ ਦਿਓ। ਉਹ ਇਸ ਤਰ੍ਹਾਂ ਦੇ ਹੈਗੇ ਬੰਦੇ, ਬੱਚੇ ਵੀ ਲੈ ਕੇ ਜਾ ਰਹੇ ਅਤੇ ਬਜ਼ੁਰਗ ਵੀ ਲੈ ਕੇ ਜਾ ਰਹੇ ਹੈ, ਸਾਰੇ ਟਾਈਪ ਦੇ ਲੈ ਕੇ ਜਾ ਰਹੇ, ਫਿਰ ਦੁਬਾਰਾ ਚੇਂਜ ਕਰ ਰਹੇ ਇਸ ਤਰ੍ਹਾਂ ਜੀ। ਮੈਂ ਭੈਣ ਜੀ ਨੂੰ ਬਹੁਤ ਵਾਰੀ ਕਿਹਾ, ਭੈਣ ਜੀ ਇੱਕ ਕਿਤਾਬ ਤੋਂ ਵੱਧ ਕਿਤਾਬ ਨਾ ਦਿਓ, ਆਪਣਾ ਕੀ ਪਤਾ ਕਿੰਨਾ ਲੰਬਾ ਘੋਲ ਚੱਲਣਾ, ਪਰ ਮੈਂ ਭੈਣ ਜੀ ਨੂੰ ਪੁੱਠੀ ਨਜ਼ਰ ਨਾਲ 5-5 ਕਿਤਾਬਾਂ ਵੀ ਦਿੰਦੇ ਵੇਖਿਆ, ਪਰ ਥੈਂਕ ਯੂ ਸੋ ਮਚ, ਤੁਸੀਂ ਕਾਫੀ ਟਾਈਮ ਸਪੈਂਡ ਕੀਤਾ, ਹੁਣ ਤੁਹਾਨੂੰ ਆਪਣੇ ਮੈਡੀਕਲ ਵੱਲ ਲੈ ਜਾਂਦੇ ਹਾਂ। ਸੋ ਸਾਡੇ ਕੋਲ ਮੋਸਟਲੀ ਹਰ ਇੱਕ ਚੀਜ਼ ਦੀ ਦਵਾਈ ਹੈਗੀ ਆ ਇੱਥੇ, ਜੇ ਸਾਡੇ ਕੋਲ ਕਦੀ ਕੋਈ ਦਵਾਈ ਨਾ ਹੋਵੇ ਤਾਂ ਅਸੀਂ ਉਹ ਟਰਾਈ ਕਰਦੇ ਹਾਂ, ਉਹ ਮਨਹਰ ਆ ਸਾਡੀ ਟੀਮ, ਕਹਿ ਲਓ ਕਿ ਲੀਡ, ਕਹਿ ਲਓ ਲੀਡਰ ਹੀ ਆ ਇੱਥੇ, ਔਰ
what kind of problems tusi itthe vekhiyan ode bare discussion kar do. She is a dentist by profession. Yeah, so problems ta mainu itthe like as such nahi face hoiyan because saadi team ne bahut zyada support ditta and also the other people that we you were reaching out through social media, so problem mainu inni face nahi hoi itthe because of the support and the brotherhood that we are having. Baki as far as the medicines are concerned, we are trying ki assi roze leke aaiye every day, koi baro aunda we just text them, we have a group made up. इंट्रोड्यूस करूंगा मोस्ट लाइकली जो मैं अमेरिका वापस आऊंगा क्योंकि बहुत चंगा काम कर रहे हैं. पहले दिन जो मैं कल्ला ही इतने आया सा तो मैं इन्होंने ही एक्चुअली लिंकअप होया तो बहुत ज्यादा इन्होंने सपोर्ट रही है. सो बाकी वीर जी तुम भी इतने दिन रात मेहनत कर रहे हो ਕਿਹੋ ਜਿਹੇ ਪੇਸ਼ੈਂਟ ਤੁਹਾਨੂੰ ਵੇਖ ਰਹੇ ਕਿਹੋ ਜਿਹਾ ਪ੍ਰੋਬਲਮ ਆ ਤੁਸੀਂ ਵੇਖ ਰਹੇ ਹੋ ਪੇਸ਼ੈਂਟਸ ਦੇ ਵਿੱਚ? ਸਰ ਦਾ ਕਾਮਨ ਪ੍ਰੋਬਲਮ ਵਿਚ ਵੀ ਆਰ ਸੀਇੰਗ ਹੇਅਰ ਆਰ ਪੇਸ਼ੈਂਟਸ ਆਫ ਗੈਸਟ੍ਰਿਕ ਅਪਸੈਟਸ ਰਾਈਟ ਐਂਡ ਬਜ਼ੁਰਗ ਲੋਕ ਆ ਰਹੇ ਹਨ ਤੋ ਉਨਮੇ ਬੀਪੀ ਸ਼ੂਗਰ ਕੀ ਜ਼ਿਆਦਾ ਕਾਮਨ ਪ੍ਰੋਬਲਮਸ ਹੈ. ਸੋ ਵੀ ਹੈਵ ਆਲ ਦਾ ਮੈਡੀਕੇਸ਼ਨਸ, ਵੀ ਆਰ ਡੂਇੰਗ ਦੇਅਰ ਰੈਗੂਲਰ ਬੀਪੀ ਮੋਨੀਟਰਿੰਗ ਐਂਡ ਦਿਸ ਥਿੰਗਸ. ਸੋ ਵੀ ਹੋਪ ਦੈਟ ਦਿਸ ਐਂਡਸ ਅਪ ਸੂਨ ਐਂਡ ਵੀ ਆਰ ਟ੍ਰਾਇੰਗ ਆਰ ਲੈਵਲ ਬੈਸਟ ਐਂਡ ਥੈਂਕਸ ਟੂ ਯੂ ਫਸਟ ਆਫ ਆਲ. ਬਾਕੀ ਮੇਰਾ ਵੀਰ ਮੁੰਬਈ ਤੋਂ ਆਇਆ, ਇੱਦਾਂ ਹੀ ਸਾਡੇ ਕੋਲ ਕਰਨਾਟਕਾ, ਆਸਾਮ ਬੜੀ ਦੂਰੋਂ ਦੂਰੋਂ ਆਏ ਆ. ਇਸ ਲਈ ਮੈਂ ਕਹਿੰਦਾ ਜਿਹੜਾ ਮੇਰੇ ਝੰਡੇ ਬਾਰੇ ਕਹਿੰਦਾ ਕਿ ਇਹ ਝੰਡਾ ਇੱਥੇ ਨਹੀਂ ਹੋਣਾ ਚਾਹੀਦਾ ਜਾਂ ਯਾਰ ਸਾਨੂੰ ਅਲੱਗ ਦੇਸ਼ ਚਾਹੀਦਾ. ਯਾਰ ਸਾਡੇ ਕੋਲ ਜਦੋਂ ਤੁਸੀਂ ਨਾ ਸਾਡੇ ਕੋਲ ਆਏ ਪਰ ਸਾਡੇ ਕੋਲ ਸਾਰੇ ਇੰਡੀਆ ਤੋਂ ਲੋਕ ਆ ਗਏ ਧਰਮਾਂ ਤੋਂ ਉੱਤੇ ਉੱਠ ਕੇ, ਤਾਂ ਤੁਸੀਂ ਕਿੱਦਾਂ ਕਿਸੇ ਐਵੇਂ ਛੋਟੀ ਗੱਲ ਕਰ ਸਕਦੇ ਹੋ? ਕਿਉਂਕਿ ਮੈਨੂੰ ਪਤਾ ਜੇ ਇਹਨਾਂ ਲੋਕਾਂ ਨੇ ਕਿੱਦਾਂ ਦਿਨ ਰਾਤ ਇੱਕ ਕੀਤਾ. ਸੋ ਬਾਕੀ ਵੀਰ ਨੇ ਬੜੀ ਸੋਹਣੀ ਗੱਲ ਕੀਤੀ ਆ ਬਲੱਡ ਪ੍ਰੈਸ਼ਰ ਦੀ, ਡਾਇਬੀਟੀਜ਼ ਦੀ. ਉਹ ਗੱਲ ਇਹ ਆ ਕਿ ਇੱਕ ਪੰਜਾਬ ਮੈਡੀਕਲ ਬੋਰਡ ਨੂੰ ਜਾਂ ਇੰਡੀਅਨ ਮੈਡੀਕਲ ਬੋਰਡ ਨੂੰ ਜਾਗਣਾ ਪਊਗਾ. ਇੱਥੇ 95% ਲੋਕਾਂ ਨੂੰ ਇਹ ਨਹੀਂ ਪਤਾ ਕਿ ਹਾਈਪਰ ਟੈਂਸ਼ਨ ਹੁੰਦੀ ਕੀ ਆ, ਡਾਇਬੀਟੀਜ਼ ਹੁੰਦੀ ਕੀ ਆ, ਐਂਟਾਬੋਟਿਕਸ ਬਹੁਤ ਜ਼ਿਆਦਾ ਅਬਿਊਜ਼ ਹੋ ਰਹੀਆਂ, ਸਿਟਰਜ਼ੀਨ ਅਬਿਊਜ਼ ਹੋ ਰਹੀ ਆ, ਉਹ ਜਿਹੜੀ ਵਾਇਲਨੀ ਆਪਾਂ ਪੇਨ ਜਲ ਲਾਉਂਦੇ ਹਾਂ, ਲੋਕ ਬ੍ਰੈਡ ਦੇ ਲਾ ਕੇ ਖਾ ਰਹੇ ਆ. ਸੋ ਮੈਡੀਕਲ ਅਬਿਊਜ਼ ਬਹੁਤ ਜ਼ਿਆਦਾ ਵਧਿਆ ਵਾ. ਉਹ ਅਸੀਂ ਤਾਂ ਕੈਂਪ 'ਤੇ ਵੀ ਫੇਸ ਕੀਤਾ, ਟਰਾਈ ਕਰ ਰਿਹਾ ਲੋਕਾਂ ਨੂੰ ਗਾਈਡ ਕਰਨ ਲਈ, ਵੱਧ ਤੋਂ ਵੱਧ ਟਾਈਮ ਸਪੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ ਲੋਕਾਂ ਦੇ ਨਾਲ. ਬਾਕੀ ਮੇਰੀ ਇਹ ਗੱਲ ਹੈ, ਮੈਂ ਜਿੰਨੇ ਵੀ ਲੋਕ ਵੇਖ ਰਿਹਾ ਵਾਲੰਟੀਅਰਸ ਆ, ਸਾਨੂੰ ਵਾਲੰਟੀਅਰਸ ਦੀ ਬਹੁਤ ਲੋੜ ਹੈ, ਸਾਨੂੰ ਡਾਕਟਰਸ ਦੀ, ਨਰਸਿਸ ਦੀ, ਫਾਰਮਾਸਿਸਟ ਦੀ ਬਹੁਤ ਲੋੜ ਆ. ਸੋ ਵੇਖੋ ਸਾਰੇ ਇੰਡੀਆ ਤੋਂ ਚੱਲ ਕੇ ਲੋਕ ਆਉਂਦੇ ਆ, ਤੁਸੀਂ ਵੀ ਟਰਾਈ ਕਰੋ. ਬੜੀ ਸੇਫ ਇਨਵਾਇਰਮੈਂਟ ਆ ਗਿਆ, ਉਹ ਪ੍ਰੋਪਾਗੈਂਡੇ 'ਚ ਨਾ ਹੋਗੀ ਅਤੇ ਸ਼ਾਇਦ ਸੇਫਟੀ ਦੀ ਪ੍ਰੋਬਲਮ ਆ, ਬਹੁਤ ਜ਼ਿਆਦਾ ਸੇਫਟੀ ਆ. ਅਸੀਂ ਸਾਰੇ ਨਾਲ ਆ, ਇੱਥੇ ਦਿਨ ਰਾਤ ਇਹ ਕਰਦੇ, ਕੋਈ ਐਸੀ ਇੱਥੇ ਰਾਤ ਨੂੰ ਸੌਂਦੇ ਵੀ ਆ ਡਾਕਟਰ, ਸੋ ਕੋਈ ਐਸੀ ਪ੍ਰੋਬਲਮ ਨਹੀਂ ਆ. ਤੁਸੀਂ ਡਾਕਟਰ ਸਾਹਿਬਾਂ ਕੁਛ ਦੱਸਣਾ ਚਾਹੋਗੇ ਆਡੀਅੰਸ ਨੂੰ? ਆਡੀਅੰਸ ਨੂੰ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਲੰਟੀਅਰ ਡਾਕਟਰਸ ਦੀ ਬਹੁਤ ਜ਼ਰੂਰਤ ਹੈਗੀ, ਅਤੇ ਜਿਵੇਂ ਡਾਕਟਰ ਸਾਹਿਬ ਨੇ ਅਪੀਲ ਕੀਤੀ ਹੈਗੀ ਹੈ ਅਤੇ ਅਸੀਂ ਸਾਰੇ ਇਹ ਖੁਦ ਇੰਨੀ ਦੂਰੋਂ ਚੱਲ ਕੇ ਆਏ ਨੇ, ਤਾਂ ਪਲੀਜ਼ ਇੱਥੇ ਜ਼ਰੂਰ ਪਹੁੰਚੋ, ਕਿਉਂਕਿ ਇੱਥੇ ਆ ਕੇ ਤੁਹਾਨੂੰ ਇਹੀ ਲੱਗਦਾ ਹੈ ਕਿ ਪਰਿਵਾਰ ਵਰਗਾ ਮਾਹੌਲ ਹੈਗਾ, ਬਹੁਤ ਵਧੀਆ ਹੈਗਾ, ਅਤੇ ਫੀਮੇਲ ਡਾਕਟਰਸ ਵੀ ਸਾਰੇ ਇੱਥੇ ਆਉਣ, ਅਤੇ ਇੱਕ ਬਹੁਤ ਵਧੀਆ ਜਿਹੜਾ ਹੈਗਾ ਸੇਵਾ ਕਰਨ ਦਾ ਜਿਹੜਾ ਸਾਨੂੰ ਸਾਡੀ ਕਮਿਊਨਿਟੀ ਲਈ ਮੌਕਾ ਮਿਲ ਰਿਹਾ ਹੈਗਾ, ਅਤੇ ਇਹ ਬੜੇ ਸਾਡੇ ਲਈ ਮਾਣ ਵਾਲੀ ਗੱਲ ਹੈਗੀ ਕਿ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਅਤੇ ਧੰਨਵਾਦ ਵੀ ਕਰਦੀ ਹਾਂ ਮੈਂ ਡਾਕਟਰ ਸਾਹਿਬ ਨੂੰ ਜਿਨ੍ਹਾਂ ਨੇ ਸਾਨੂੰ ਇਹ ਪਲੇਟਫਾਰਮ ਦਿੱਤਾ ਇੱਥੇ ਸੇਵਾ ਕਰਨ ਦਾ. ਬਾਕੀ ਸਾਡੇ ਕੋਲ ਆਲਮੋਸਟ 60 ਕੁ ਡਾਕਟਰ ਹੋ ਗਏ ਆ ਆਪਲੇ ਕੁਛ ਪਿਛਲੇ 20-30 ਦਿਨਾਂ 'ਚ, ਜਿਨ੍ਹਾਂ ਨੂੰ ਅਸੀਂ ਇੱਥੇ ਕੈਂਪ ਵਿੱਚ ਕੋਈ ਇੱਕ ਦਿਨ ਲਈ ਆਉਂਦਾ, ਕੋਈ ਜਾਈ ਦੇਰ ਆਉਂਦਾ. ਮੇਰੇ ਵੀਰ ਇੱਥੇ ਮੇਰੇ ਨਾਲ ਹੁਣ ਕਿੰਨੇ 2-3 ਹੀ ਹਫ਼ਤੇ ਹੋ ਗਏ ਆ ਨਾਲ ਆਪਾਂ ਇਕੱਠੇ ਹਾਂ. ਸੋ ਕਈ ਐਸੇ ਵੀਰ ਵੀ ਆ ਜਿਹੜਾ ਆਪਣਾ ਸਾਰਾ ਕੰਮ ਕਾਰ ਛੱਡ ਕੇ ਇੱਥੇ ਹੀ ਤੁਰ ਗਏ, ਅਤੇ ਜਦੋਂ ਦੇ ਅਸੀਂ ਆਏ ਹਾਂ ਉਦੋਂ ਦੇ ਨਾਲ ਆ, ਅਤੇ ਇਹ ਵੀ ਕਹਿੰਦੇ ਆ ਕਿ ਯਾਰ ਬਾਈ ਜਦੋਂ ਤੱਕ ਤੂੰ ਨਹੀਂ ਜਾਣਾ ਉਦੋਂ ਤੱਕ ਅਸੀਂ ਨਹੀਂ ਜਾਣਾ, ਅਸੀਂ ਤਾਂ ਉਦੋਂ ਜਾਵਾਂਗੇ ਜਦੋਂ ਇਹ ਚੀਜ਼ ਮੁੱਕ ਗਈ ਅਤੇ ਕਿਸਾਨ ਵੀਰ ਜਿੱਤ ਗਏ. ਵੀਰੇ ਤੁਸੀਂ ਦੱਸੋ ਕਿਹੜੇ ਜਿਹੇ ਪੇਸ਼ੈਂਟ ਵੇਖ ਰਹੇ ਆ, ਅਤੇ ਕੋਈ ਐਡਵਾਈਸ ਹੋਵੇ ਜਿਹੜੇ ਬੈਠੇ ਘਰੇ ਲੋਕ? ਹਾਂਜੀ, ਫਸਟ ਆਫ ਆਲ ਜੀ, ਪੇਸ਼ੈਂਟਸ ਤਾਂ ਐਨਵਾਇਰਮੈਂਟ ਰਿਲੇਟਿਡ ਜ਼ਿਆਦਾ ਕਿ ਮਤਲਬ ਠੰਡ ਹੋਣ ਕਰਕੇ ਕੋਲਡ ਕਫ ਹੈ ਨਾ, ਫਿਰ ਫੰਗਲ ਇਨਫੈਕਸ਼ਨਸ ਦੇ ਪੇਸ਼ੈਂਟ ਅਤੇ ਜਨਰਲ ਇਨਫੈਕਸ਼ਨ, ਫਿਰ ਕਈ ਤਰ੍ਹਾਂ ਦੇ ਇੱਦਾਂ ਦੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਪਤਾ ਨਹੀਂ ਮਤਲਬ ਹਾਈਪਰ ਟੈਂਸ਼ਨ ਜਾਂ ਡਾਇਬੈਟਿਕ ਪੇਸ਼ੈਂਟ ਨੇ. ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਾ ਕਿ ਜਸਟ ਸਿਮਟੋਮੈਟਿਕ ਇਲਾਜ ਕੀਤਾ ਜਾਵੇ ਪਰ ਪ੍ਰੋਪਰ ਡਾਇਗਨੋਸ ਕੀਤਾ ਜਾਵੇ ਤਾਂ ਕਿ ਉਹਨਾਂ ਦੇ ਅੱਗੇ ਜਾ ਕੇ ਵੀ ਮੈਂਟਲ ਅਤੇ ਫਿਜ਼ੀਕਲ ਹੈਲਥ ਦੇ ਉੱਤੇ ਪੇਸ਼ੈਂਟ ਡਿਵੈਲਪ ਹੋ ਸਕੇ. ਸੋ ਬਾਕੀ ਮੈਂ ਆਪਣੇ ਵੀਰ ਨਾਲ ਤੁਹਾਨੂੰ ਇੰਟਰੋਡਿਊਸ ਕਰਦਾ, ਕਿਉਂਕਿ ਬੜੀ ਵਾਰੀ ਇਹਨੂੰ ਮੈਂ ਕਿਹਾ ਵੀਰ ਤੂੰ ਘਰ ਚੱਲ ਜਾ ਰਾਤ ਨੂੰ, ਇੱਥੇ ਨਾ ਰਿਹਾ ਕਰ, ਕਿਉਂਕਿ ਸਵਿੱਚ ਕਰਦੇ ਰਹੇ ਬੰਦੇ ਨੇ ਸਾਰਾ ਦਿਨ ਕੰਮ ਕਰਨਾ ਹੁੰਦਾ, ਪਰ ਇਹ ਭਾਈ ਰਾਤ ਨੂੰ ਵੀ ਇੱਥੇ ਸੌਂਦਾ, ਭਾਵੇਂ ਜਿੰਨੀ ਮਰਜ਼ੀ ਕੋਈ ਲੇਟ ਆ ਜਾਵੇ ਉਹਨੂੰ ਪੇਸ਼ੈਂਟਸ ਨੂੰ 24 ਆਵਰ ਸਰਵਿਸ ਵੀ ਦਿੰਦੇ ਆ. ਅਤੇ ਦੂਜੀ ਗੱਲ ਵੀਰ ਨੇ ਮੈਨੂੰ ਇਹ ਕਿਹਾ ਬਈ ਜਦੋਂ ਤੱਕ ਤੂੰ ਇੱਥੇ ਰਹੇਗਾ ਉਦੋਂ ਤੱਕ ਮੈਂ ਤੇਰੇ ਨਾਲ ਹਾਂ. ਸੋ ਥੈਂਕ ਯੂ ਤੁਹਾਡਾ ਵੀਰ. ਤੁਸੀਂ ਸੁਣਾਓ ਕੋਈ ਮੈਸੇਜ ਆ ਤੁਹਾਡੇ ਲਈ ਜਾਂ ਪੰਜਾਬ 'ਚ ਜਿਹੜੇ ਜਾਂ ਬਾਕੀ ਹਿੰਦੁਸਤਾਨ 'ਚ ਲੋਕ ਬੈਠੇ ਆ ਜਿਹੜੇ ਇੱਥੇ ਨਹੀਂ ਪਹੁੰਚੇ ਉਹਨਾਂ ਲਈ? ਐਕਚੁਅਲੀ ਪਹਿਲਾਂ ਤਾਂ ਮੈਂ ਇੱਥੇ ਇੱਕ ਸੇਵਾ ਭਾਵਨਾ ਨਾਲ ਆਇਆ ਸੀਗਾ, ਮੈਨੂੰ ਚਾਹੀਦਾ ਸੀਗਾ ਕੋਈ ਵੀ ਕੰਮ ਮਿਲੇ ਇੱਥੇ. ਆਪਾਂ ਲੋਕਾਂ ਨੂੰ ਦੇਖਿਆ ਮਤਲਬ ਕਿੰਨੀ ਠੰਡ ਦੇ ਵਿੱਚ ਡਟੇ ਹੋਏ ਆ ਬਜ਼ੁਰਗ ਆ, ਅੰਦਰੋਂ ਫੀਲ ਹੁੰਦਾ ਸੀ ਕਿ ਆਪਾਂ ਵੀ ਕਿਉਂ ਨਹੀਂ ਆਪਾਂ ਸੇਵਾ ਕਰ ਰਹੇ. ਤਾਂ ਜਦੋਂ ਇੱਥੇ ਆ ਕੇ 1-2 ਦਿਨ ਲਗਾਏ ਤਾਂ ਇੰਨਾ ਕੁ ਜ਼ਿਆਦਾ ਇਨਸਪੀਰੇਸ਼ਨ ਮਿਲੀ ਕਿ ਮੈਂ ਹੁਣ ਇੱਥੇ ਹੀ ਮਤਲਬ ਜਿੰਨਾ ਚਿਰ ਫਤਿਹ ਨਹੀਂ ਹੁੰਦਾ ਕੋਸ਼ਿਸ਼ ਕਰਾਂਗਾ ਇੱਥੇ ਹੀ ਰਹਾਂਗਾ.
ਹੋਰ ਵੀ ਵੀਰਾਂ ਨੂੰ ਕਹਿ ਰਿਹਾ ਇੱਥੇ ਇੱਕ ਵਾਰੀ ਵਿਜ਼ਿਟ ਕਰਕੇ ਦੇਖੋ ਜਿਹੜੀ ਐਨਰਜੀ ਇੱਥੇ ਹੈਗੀ ਆ ਲੋਕਾਂ 'ਚ, ਮਤਲਬ ਇੱਕ ਰੱਬ ਹੀ ਵੱਸ ਰਿਹਾ ਮੈਨੂੰ ਲੱਗਦਾ। ਆਪਾਂ ਇੱਕ ਵਾਰੀ, ਮੈਂ ਵੀਰ ਨਾਲ ਵੀ ਗੱਲ ਕਰ ਰਿਹਾ ਸੀਗਾ ਕਿ ਆਪਾਂ ਇੱਕ ਵਾਰੀ ਘਰ ਬਾਈਕ ਲੈਣੀ ਹੋਵੇ ਨਾ, ਆਪਣੇ ਘਰ ਦੇ ਸਾਰਿਆਂ ਦੀ ਇੱਕ ਰਾਏ ਨਹੀਂ ਹੁੰਦੀ, ਕੋਈ ਕਹਿੰਦਾ ਮੈਂ ਬੁਲਟ ਲੈਣਾ, ਬੱਚਾ ਕਹਿ ਦਿੰਦਾ ਮਤਲਬ ਪੇਰੈਂਟਸ ਕਹਿੰਦੇ ਆਪਾਂ ਕੁਛ ਹੋਰ ਲੈਣਾ, ਹੈ ਨਾ। ਅਤੇ ਇੱਥੇ ਸਾਰੇ ਲੋਕਾਂ ਦੀ, ਪੰਜਾਬ ਹਰਿਆਣਾ ਯੂਪੀ ਸਾਰੇ ਲੋਕਾਂ ਦੀ ਇੱਕੋ ਹੀ ਰਾਏ ਆ, ਇਹ ਕੋਈ ਰੱਬ ਦੀ ਖੇਡ ਆ। ਅਤੇ ਸਾਰਿਆਂ ਨੂੰ ਲੋਕਾਂ ਨੂੰ ਕਹਿਣਾ ਇੱਥੇ ਵਿਜ਼ਿਟ ਕਰੋ, ਸਾਨੂੰ ਵੀ ਇੱਥੇ ਮੈਡੀਕਲ ਸਟਾਫ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਅਤੇ ਇੱਥੇ ਆਓ, ਸੇਵਾ ਕਰੋ, ਤੁਹਾਨੂੰ ਤੁਹਾਡਾ ਜਾਣ ਨੂੰ ਜੀ ਨਹੀਂ ਕਰਨਾ ਇੱਥੋਂ। ਜਿਹੜਾ ਇੱਕ ਵਾਰੀ ਮੋਰਚੇ 'ਚ ਆਜੂਗਾ ਉਹ ਆਪਣੇ ਨਿਆਣਿਆਂ ਨੂੰ ਕਹਿਣ ਜੋਗਾ ਹੋਊਗਾ, ਬਾਈ ਜਦੋਂ ਸਾਡੇ 'ਤੇ ਆਫਤ ਆਈ ਸੀ ਮੈਂ ਇੱਥੇ ਖਲੋਤਾ ਸੀ। ਬਾਕੀ ਡਾਕਟਰ ਪ੍ਰਸ਼ਾਂਤ ਹਰਿਆਣੇ ਤੋਂ ਇਕੱਲੇ ਆਪ ਨਹੀਂ ਆਉਂਦੇ, ਨਾਲ ਪੂਰੇ ਡਾਕਟਰਾਂ ਦੀ ਟੀਮ ਲੈ ਕੇ ਆਉਂਦੇ ਆ। ਸੋ ਅਗੇਨ ਗੱਲ ਉਹੀ ਹੋ ਜਾਂਦੀ ਹੈ, ਇਕੱਲੇ ਪੰਜਾਬ ਦਾ ਸੰਘਰਸ਼ ਨਹੀਂ ਆ, ਵੀਰ ਮੇਰਾ ਹਰਿਆਣੇ ਤੋਂ ਦਿਨ ਰਾਤ ਇੱਥੇ ਕਰਦਾ, ਇਹ ਵੀ ਇੱਥੇ ਹੀ ਸੌਂਦੇ ਆ। ਸੋ ਵੀਰ ਤੁਸੀਂ ਹਰਿਆਣੇ ਤੋਂ ਹੋ, ਤੁਹਾਨੂੰ ਕੀ ਫੀਲਿੰਗ ਆ ਯਾਰ ਕਿ ਹਰਿਆਣੇ ਵਾਲੇ ਲੋਕ, ਇਕੱਲਾ ਪੰਜਾਬ ਦਾ ਸੰਘਰਸ਼ ਆ ਕਿ ਜਾਂ ਸਿੱਖਾਂ ਦਾ ਸੰਘਰਸ਼ ਆ ਕਿ ਕਿਸਾਨੀ ਸੰਘਰਸ਼ ਆ ਜਿਹੜਾ ਆਪਾਂ ਸਮਝਦੇ ਹਾਂ? ਸਰ ਪਹਿਲੀ ਵਾਰ ਤੋਂ ਇਹ ਸੰਘਰਸ਼ ਪੰਜਾਬ ਕਾ ਬਿਲਕੁਲ ਨਹੀਂ ਹੈ, ਹਰਿਆਣਾ ਮੇਂ ਬਹੁਤ ਕਿਸਾਨ ਹੈ, ਰਾਜਸਥਾਨ ਮੇਂ ਬਹੁਤ ਕਿਸਾਨ ਹੈ, ਯੂਪੀ ਮੇਂ ਬਹੁਤ ਕਿਸਾਨ ਹੈ, ਚਾਰੋ ਬਾਰਡਰ ਪੇ ਕਿਸਾਨ ਬੈਠਾ ਹੁਆ ਹੈ। ਤੋ ਜਸਟ ਪੰਜਾਬ ਬਾਰਡਰ ਥੋੜ੍ਹੀ ਇਧਰ ਯੂਪੀ ਸੇ, ਰਾਜਸਥਾਨ ਸੇ, ਹਰਿਆਣਾ ਸੇ, ਸਭ ਜਗ੍ਹਾ ਕਿਸਾਨ ਬੈਠਾ ਹੁਆ ਹੈ। ਇਸਕੋ ਐਸੇ ਪੰਜਾਬ ਜਾਂ ਸਿੱਖ ਰਿਵੋਲਿਊਸ਼ਨ ਕਹਿਣਾ ਇਹ ਗਲਤ ਹੋਗਾ। ਥੈਂਕ ਯੂ ਬਾਈ, ਦਿਨ ਰਾਤ ਦੇਖ ਕਰਦੇ ਅਸੀਂ ਥੱਕੇ ਪਏ ਹਾਂ। ਬਾਕੀ ਮੈਂ ਇੱਕ ਵੀਰ ਨਾਲ ਤੁਹਾਨੂੰ ਹੋਰ ਇੰਟਰੋਡਿਊਸ ਕਰਦਾ, ਨਾਲ ਹੀ ਵੀਰ ਵਾਲੀ ਟਰਾਲੀ ਆ ਸਾਨੂੰ, ਕਿਉਂਕਿ ਅਸੀਂ ਇੱਥੇ ਹੀ ਬ੍ਰੈਕਫਾਸਟ ਕਰਨਾ ਹੁੰਦਾ, ਇੱਥੇ ਹੀ ਡਿਨਰ ਕਰਨਾ ਹੁੰਦਾ। ਵੀਰ ਨੂੰ ਹਾਕ ਮਾਰਦੇ ਬਾਈ ਤਵਾ ਜਾਂ ਗਰਮ ਕਰੀ ਸਾਨੂੰ ਰੋਟੀ ਬ੍ਰੈਕਫਾਸਟ ਲਿਆ ਦੇ, ਜਾਂ ਕਦੀ ਚਾਹ ਦੀ ਹਾਕ ਮਾਰਦੀ ਵੀਰ ਉੱਥੇ ਹੀ ਉਸੇ ਵੇਲੇ ਸਾਡੇ ਲਈ ਪ੍ਰੋਵਾਈਡ ਕਰਦੇ ਆ ਸਾਰਾ ਕੁਝ। ਸੋ ਇੱਦਾਂ ਯਾਰ ਯੂਥ ਯੰਗਸਟਰ ਇੱਥੇ ਬਹੁਤ ਜੁੜੇ ਆ, ਸੋ ਜਿੰਨੇ ਵੀ ਯੰਗਸਟਰ ਪਿੱਛੇ ਯਾਰ ਇੱਥੇ ਆਓ, ਕੰਮ ਕਰੋ, ਤੁਹਾਨੂੰ ਵਾਕਈ ਮਜ਼ਾ ਆਊਗਾ ਅਤੇ ਤੁਸੀਂ ਆਪਣੀ ਧਰਤੀ ਨਾਲ ਜੁੜੇ ਹੋ। ਵੀਰ ਤੁਹਾਡਾ ਕੋਈ ਮੈਸੇਜ ਜਿਹੜਾ ਯੂਥ ਪੰਜਾਬ ਦਾ ਇੱਥੇ ਨਹੀਂ ਜਾਂ ਹਿੰਦੁਸਤਾਨ ਦਾ ਇੱਥੇ ਜਾਂ ਬਾਹਰ ਬੈਠੇ ਮੇਰੇ ਵੀਰ ਜਿਹੜੇ ਇੱਥੇ ਨਾ ਆਉਣ? ਹਾਂ ਸਰ, ਮੈਂ ਇਹ ਕਹਿਣਾ ਚਾਹੁੰਦਾਗਾ ਵੀ ਮੈਂ ਪਹਿਲੀ ਵਾਰ ਜਦੋਂ ਇੱਥੇ ਆਇਆ ਤਾਂ ਮੈਨੂੰ ਐਂ ਲੱਗਿਆ ਵੀ ਮੈਂ ਇੱਕ ਦੋ ਦਿਨ ਲਾ ਕੇ ਚਲਾ ਜਾਊਂਗਾ, ਪਰ ਜਦੋਂ ਸਰ ਇੱਥੇ ਆਇਆ ਤਾਂ ਹੁਣ ਮੇਰਾ ਦਿਲ ਹੀ ਨਹੀਂ ਕਰਦਾ ਘਰ ਜਾਣ ਨੂੰ, ਵਾਪਸ ਵੀ ਮੈਂ ਘਰ ਚਲਾ ਜਾਵਾਂ, ਮੇਰਾ ਇੰਨਾ ਮਨ ਲੱਗਿਆ ਇੱਥੇ। ਅਤੇ ਜਦੋਂ ਸੇਵਾ ਕਰਦੇ ਹਾਂ ਕੋਈ ਥਕਾਵਟ ਦੀ ਮਹਿਸੂਸ ਹੀ ਨਹੀਂ ਹੁੰਦਾ, ਐਂ ਲੱਗਦਾ ਵੀ ਸਾਰੇ ਆਪਣੇ ਹੈ, ਹਰਿਆਣਾ ਪੰਜਾਬ ਸਾਰੇ ਅਲੱਗ ਅਲੱਗ ਸਟੇਟਾਂ ਤੋਂ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਇੱਥੇ ਅਵੇਲੇਬਲ ਨਹੀਂ ਹੈ ਜਾਂ ਨਾ ਮਿਲੂ। ਬਾਕੀ ਜਿਹੜੇ ਸਾਡੇ ਡਾਕਟਰ ਸਾਹਿਬ, ਜਿੰਨਾ ਚਿਰ ਇਹਨਾਂ ਦਾ ਸਾਨੂੰ ਇੰਨਾ ਸਹਿਯੋਗ ਮਿਲਦਾ, ਇੰਨਾ ਪਿਆਰ ਮਿਲਦਾ, ਇਹਨਾਂ ਕੋਲ ਆ ਕੇ ਤਾਂ ਸਾਡਾ ਵੈਸੀ ਥਕਾਵਟ ਦੂਰ ਹੋ ਜਾਂਦੀ ਹੈ ਵੀ ਸਰ ਬਸ ਜਿੰਨਾ ਚਿਰ ਤੁਸੀਂ ਜਿੰਨਾ ਚਿਰ ਅੰਦੋਲਨ ਦੇ ਵਿੱਚ ਸਾਥ ਹੋ ਜੀ ਤੁਹਾਡੇ ਨਾਲ ਰਵਾਂਗੇ, ਉਨਾ ਚਿਰ ਤੁਹਾਡਾ ਸਾਥ ਛੱਡ ਕੇ ਨਹੀਂ ਜਾਂਦੇ। ਸਾਨੂੰ ਕਦੇ ਵੀ ਇਸ ਚੀਜ਼ ਦੀ ਕੋਈ ਮਹਿਸੂਸਤਾ ਨਹੀਂ ਹੋਈ ਪੰਜਾਬ ਤੋਂ, ਪਰ ਕੰਮ ਜਿੰਨਾ ਚਿਰ ਫਤਿਹ ਨਹੀਂ ਹੁੰਦਾ ਉਨਾ ਚਿਰ ਫਤਿਹ ਕਰਕੇ ਇਸ ਚੀਜ਼ ਨੂੰ ਜਾਵਾਂਗੇ ਮੋਰਚੇ ਨੂੰ। ਬਸ ਹੁਣ ਇੱਥੋਂ ਜਾਇਆ ਨਹੀਂ ਜਾਣਾ ਕਿਸੇ ਕੋਲ ਵੀ ਜਦ ਤੱਕ ਮੋਰਚਾ ਫਤਿਹ ਨਹੀਂ ਹੁੰਦਾ। ਬਾਕੀ ਮੈਂ ਇੱਕ ਤੁਹਾਨੂੰ ਨਾ ਇਨਸਾਨ ਨਾਲ ਇੰਟਰੋਡਿਊਸ ਕਰਾਉਂਦਾ, 15 ਸਾਲ ਦੀ ਉਮਰ ਆ ਮੁੰਡੇ ਦੀ, ਅਤੇ ਸਾਡਾ ਰਹਿਣ ਬਸੇਰੇ ਦਾ ਜਿਹੜਾ ਸਾਰਾ ਕੁਝ ਇਹ ਦੇਖਭਾਲ ਕਰਨ ਦਿਆ ਵੇਖਣ ਦਾ। ਸੋ ਬਾਈ ਜੀ ਹਰਚੀਮਾ ਹੁਣ ਵੀ ਆ ਗਏ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਸਾਡੇ ਕੈਂਪ ਦੇ ਉੱਤੇ ਬਹੁਤ ਵਧੀਆ ਕਿਤਾਬ ਆ ਜੀ, ਅਤੇ ਜਿਹਨੇ ਪੜ੍ਹਨੀਆਂ ਲੈ ਕੇ ਜਾ ਸਕਦਾ, ਪੰਜਾਬ ਤੇਰਾ ਕੀ ਬਣੂ, ਜਸਵੰਤ ਸਿੰਘ ਕੰਵਰ ਹੋਣਾ ਦੀ, ਅੱਜ ਸਾਡੇ ਕੈਂਪ ਦੇ ਉੱਤੇ ਆਈਏ ਸਾਡੀ ਲਾਇਬ੍ਰੇਰੀ ਦੇ ਵਿੱਚ, ਅਤੇ ਮੈਂ ਵੀ ਪੜ੍ਹ ਰਿਹਾ, ਇੱਥੋਂ ਲੈ ਕੇ ਪੜ੍ਹ ਸਕਦੇ ਹੋ ਤੁਸੀਂ ਸਾਰੇ ਜਾਣੇ। ਸੋ ਹਰ ਬਾਈ ਹੋਣਾ ਦਾ, ਇਹਨਾਂ ਦਾ ਗਰੇਵਾਲ ਬਾਈ ਹੋਣਾ ਦਾ ਪਹਿਲੇ ਦਿਨ ਤੋਂ ਬਹੁਤ ਜ਼ਿਆਦਾ ਸਾਨੂੰ ਪਿਆਰ ਰਿਹਾ ਵਾ, ਹੈਲਪ ਰਹੀ ਆ, ਅਤੇ ਇਹਨਾਂ ਦੇ ਅਸੀਂ ਐਵਰ ਥੈਂਕਫੁਲ ਹਾਂ। ਪਰ ਮੈਂ ਛੋਟੇ ਵੀਰ ਦੀ ਗੱਲ ਕਰਦਾ, ਕਿਉਂਕਿ ਕਈ ਵਾਰੀ ਨਾ ਲੋਕ ਸੋਚਦੇ ਆ ਯਾਰ ਇਹ ਕੀ ਆ, 15 ਸਾਲ ਦੀ ਉਮਰ ਹੈ ਇਹਦੀ, ਸਾਰਾ ਰਹਿਣ ਬਸੇਰੇ ਦੀ ਮੈਨੇਜਮੈਂਟ ਇਹ ਕਰ ਰਿਹਾ। ਸੋ ਜੇ ਇਹੋ ਜਿਹੇ ਮੁੰਡੇ ਸਾਡੇ ਨਾਲ ਰਲ ਸਕਦੇ ਆ, ਇਹ ਵੀ ਵੀਰ ਆਉਂਦਾ ਯਾਰ ਜਦ ਤੱਕ ਤੂੰ ਨਹੀਂ ਜਾਣਾ ਉਦੋਂ ਤੱਕ ਮੈਂ ਨਹੀਂ ਜਾਣਾ, ਯਾਰ ਤੁਸੀਂ ਸੋਚੋ ਜੇ ਤੁਸੀਂ ਇੱਥੇ ਨਹੀਂ ਆਉਣਾ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਆ। ਬਾਕੀ ਮੇਰਾ ਇੱਕ ਹੋਰ ਵੀਰ ਗੁਰਸਿਮਰਨ ਬਾਈ, ਇਹ ਵੀ ਦਿਨ ਰਾਤ ਇੱਕ ਕਰਨ ਦਿਆ। ਸੋ ਕਿੱਥੋਂ ਕਿੱਥੋਂ ਆ ਗਏ ਸਾਡੇ ਨਾਲ ਲੋਕ ਜੁੜੇ ਆ, ਮੈਂ ਇਕੱਲਾ ਇੱਥੇ ਆਇਆ ਹਾਂ ਪਰ ਪੂਰੀ ਹੁਣ ਇੱਥੇ ਪਰਿਵਾਰ ਬਣ ਗਿਆ। ਸੋ ਵੀਰ ਤੇਰਾ ਕੋਈ ਮੈਸੇਜ? ਮੇਰਾ ਮੈਸੇਜ ਇਹੀ ਹੈ ਜੀ ਸਾਰਿਆਂ ਨੂੰ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਿ ਸਾਰੇ ਵੀਰ ਜਿਹੜੇ ਨਹੀਂ ਪਹੁੰਚੇ ਉਹ ਪਹੁੰਚਣ ਜ਼ਰੂਰ, ਕਿਉਂਕਿ ਜੇ ਸੰਘਰਸ਼ ਖਤਮ ਹੋ ਗਿਆ, ਇਤਿਹਾਸ ਸਾਡਾ ਬਣ ਗਿਆ ਇਕੱਲਿਆਂ ਦਾ, ਤਾਂ ਤੁਸੀਂ ਫਿਰ ਸੋਚੋਗੇ ਯਾਰ ਵੀ ਤੁਸੀਂ ਦਾਦੇ ਪੜਦਾਦਿਆਂ ਨੂੰ ਕਹੋਗੇ ਉਹ ਫਲਾਨਿਆਂ ਦਾ ਦਾਦਾ ਸੀਗਾ ਯਾਰ, ਸੰਘਰਸ਼ 'ਚ ਗਿਆ ਸੀ ਅਸੀਂ ਨਹੀਂ ਗਏ। ਸੋ ਇਹੀ ਬੇਨਤੀ ਆ ਕਿ ਆਓ ਵਲੰਟੀਅਰ ਬਣੋ, ਜਿਹੜੀ ਵੀ ਤੁਹਾਨੂੰ ਚੰਗੇ ਲੱਗਦੇ ਨੇ ਉਹਨਾਂ ਨਾਲ, ਅਤੇ ਸਾਨੂੰ ਤਾਂ ਜ਼ਿਆਦਾ ਹੀ ਜ਼ਰੂਰਤ ਆ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਨੂੰ। ਸੋ ਸਾਰੇ ਆਓ ਵੀਰ, ਅਸੀਂ ਮੈਂ ਅਤੇ ਡਾਕਟਰ ਸਾਹਿਬ ਵੀ ਭੱਜੇ ਫਿਰਦੇ ਰਹਿੰਦੇ ਸੀ, ਬਸ ਹੁਣ ਵੀਰ ਆਉਣ ਲੱਗ ਗਿਆ, ਹੁਣ ਖੁਸ਼ੀ ਹੁੰਦੀ ਆ, ਖੁਸ਼ੀ ਦੇ ਵੀ ਕਈ ਵਾਰੀ ਰੋਣ ਲੱਗ ਜਾਂਦੇ ਹਾਂ ਵੀ ਹਾਂ ਯਾਰ ਹੁਣ ਬੰਦੇ ਤੁਹਾਡੇ ਨਾਲ ਜੁੜ ਗਏ ਆ, ਹੁਣ ਅਸੀਂ ਅੱਛੇ ਹੋ ਗਏ ਹਾਂ ਥੋੜ੍ਹੇ ਜਿਹੇ। ਸੋ ਇੰਨਾ ਹੀ ਆ ਮੈਸੇਜ ਵੀ, ਆਓ ਸਾਡੇ ਨਾਲ ਜੁੜੋ। ਸੋ ਇੱਥੇ ਪਰਿਵਾਰ ਬਣ ਗਿਆ ਵਾ, ਮੈਂ ਅਗੇਨ ਬਾਹਰ ਦੇ NRIs ਨੂੰ ਕਹੂੰਗਾ ਹੱਥ ਜੋੜ ਕੇ ਬੇਨਤੀ ਆ, ਐਵੇਂ ਸੋਸ਼ਲ ਮੀਡੀਆ 'ਤੇ ਹਰ ਇੱਕ ਚੀਜ਼ ਵਿਸ਼ਵਾਸ ਨਾ ਕਰ ਲਿਆ ਕਰੋ, ਬੜੀ ਚੜ੍ਹਦੀ ਕਲਾ ਦਾ ਮਾਹੌਲ ਆ, ਹਿੰਦੂ ਮੁਸਲਿਮ